ऐसे करण कारण दीन दयाल भगत वत्सल अनाथ नाथ जगत गुरु श्री गुरु ग्रंथ साहिब जी महाराज जी दे पावन पवित्र चरणा कमलां च जुड़ बैठी कतर होई गुरु का खास रूप। गुरु खालसा साध संगत जीओ तंता दे पात्र हो वड्डियां भागां वाले हो नेता प्रति गुरु चरणा च हाजरियां परके सतगुरां दा पवित्र पावन इतिहास बहुत ही श्रद्धा भावना अदब ते सत्कार सहित सरवण कर रहे भाई साहब भाई गुरदास साहब जी दा प्रसंग चल रहा है। भाई साहब जी काबल तो चले ने चलदिया कांशी बनारस पहुंचे हैं। कांशी दी संगत नूं पता लगा गुरु घर दे महान वेद व्यास भाई गुरदास जी आए सारी संगत ने आण के दर्शन दिदारे कीते भाई साहब दी सेवा टहल विच सारी संगत हाजर हुई। काशी दा जिहड़ा राजा सी वो भी गुरु घर दी महिमा जाणदा सी भाई गुरदास जी नूं मिलिया भाई साहब दे चरणां दी पौल लै के ने भाई साहब नूं अपना उस्ताद मुकरर कीता शगिरदी प्रवान कीती। भाई साहब जी रोज आके गुरबाणी दी कथा करदे ने सारी संगत कथा सुनदी है सारे कांशी विच भाई गुरदास जी दा चर्चा होण लगा ते उत्थों दे जिहड़े पंडित सन सन्यासी वैरागी कुछ इकट्ठे हो के काशी दे राजे कोल आए आ के भाई गुरदास जी नूं कहण लगे जी तुसीं शिवजी दी नगरी विच आ के वस रहे हो शिव नगरी विच तुहाडा निवास है ते तुहानूं चाहीदा है कि तुसीं शिवजी दी शरण पाओ गुरु घर नूं त्याग के शिवजी दी अधीनगी धारण करो शिवजी भगवान नूं अपना इष्ट मन्नो। जदों इह गल उहनां पंडतां ने सन्यासियां ने बैरागियां ने ब्राह्मणां ने कही सुन के भाई साहब भाई गुरदास जी ने उस वक्त उहनां नूं जवाब दिता जिवें एक पतवरता स्त्री अपने पति का त्याग करके पर पुरश गमन करे तो उन्हें विभचारणी कहते हैं उन्हें लोक परलोक दे विच तरकारा पैंदियां कि तू अपने पति का संग छड के पर पुरख दे नाल संबंध जोड़े ने उन्हें लानतां पैंदियां ने उहदा अपमान हुंदा है अनादर हुंदा है। इसे तरह जिहड़ा अपने गुरु का पला छड के थां थां ते भटकदा फिरे ओनू भी लानता पैंदियां लोक परलोक विच उहदी भी सहायता कोई नहीं करदा। उहदे संबंध विच भाई साहब जी ने एक कवित उचारण कीता जिहदा अनुवाद अगे भाई संतोख सिंह जी ने सवैये दे रूप विच कीता है। भाई साहब जी ने जिहड़ा कवित उचारण कीता है उह है जैसे बछड़ा बिछर परै आन गाए थन दुग्ध न पान करै मारत है लात की जैसे मान सर त्याग हंस आन सर जात खात न मुकत फल भुगत जो गात की जैसे राज द्वार तज आन द्वार जात जन होत मान भंग महमा न कहूं बात की तैसे गुर सिख आन देव की सरन जात रहो न परत राख शकत न पात की। एक कवित जो भाई साहब जी ने उत्थे बनारस की धरती ते उचारिया है इहदा अनुवाद भाई संतोख सिंह जी ने सवैये दे रूप विच कीता है। आओ गुरु का मत किवें श्रोमणी है भाई गुरदास जी दे नजरिए नाल वेखीए। भाई गुरदास जी का नजरिया की कहिंदा गुरु दे मत वास्ते गुरु पंथ वास्ते गुरु सिद्धांत वास्ते गुरमंत्र वास्ते गुरबाणी वास्ते। भाई गुरदास जी की दृष्टि नाल तकण दा यतन करिए कि उहनां दी दृष्टि विच गुरु घर दा सिद्धांत कैसा उच्चा है। आओ मन बिरतियां एकागर करिए गुरु पातशाह दे चरणां दा ध्यान हिरदे च धारदिआं आखो जी सतनाम श्री वाहे गुरु साहिब जी
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਵਈਆ ਮਾਤ ਵਿਯੋਗ ਪਰੈ ਬਛਰਾਨ ਗਾਇ ਤਰੈ ਥਨ ਲਾਤ ਲਗਾਵੈ। ਭਾਈ ਸਾਹਿਬ ਜੀ ਉਦਾਹਰਣਾਂ ਦੇ ਕੇ ਸਮਝਾਉਂਦੇ ਨੇ, ਕਿਸੇ ਵੀ ਗੱਲ ਨੂੰ ਸਮਝਣ ਲਈ ਉਦਾਹਰਣ ਬੜੀ ਸਕਸ਼ਮ ਹੁੰਦੀ ਹੈ, ਔਰ ਭਾਈ ਸਾਹਿਬ ਨੇ ਇੱਕ ਗੱਲ ਨੂੰ ਸਮਝਾਉਣ ਲਈ ਅਨੇਕਾਂ ਉਦਾਹਰਣਾਂ ਦਿੱਤੀਆਂ। ਇੱਥੇ ਵੀ ਭਾਈ ਸਾਹਿਬ ਤਿੰਨ ਉਦਾਹਰਣਾਂ ਦੇ ਰਹੇ ਨੇ। ਪਹਿਲੀ ਉਦਾਹਰਣ ਦਿੰਦੇ ਨੇ, ਕਹਿੰਦੇ ਜਿਵੇਂ ਕੋਈ ਬਛੜਾ ਹੁੰਦਾ ਨਾ, ਆਪਣੀ ਮਾਂ ਦੇ ਥਣਾਂ ਨੂੰ ਛੱਡ ਕੇ ਉਹ ਬਗਾਨੀ ਗਾਂ ਜਿਹੜੀ ਦੂਜੀ ਗਊ ਹੈ ਉਹਦੇ ਥਣਾਂ ਨੂੰ ਜਾ ਕੇ ਮੂੰਹ ਮਾਰੇ ਨਾ, ਤੇ ਉਹ ਦੁੱਧ ਨਹੀਂ ਪੀਣ ਦਿੰਦੀ, ਵਗਾ ਕੇ ਲੱਤ ਮਾਰਦੀ, ਬਥਾੜ ਭੰਨ ਦਿੰਦੀ ਹੈ ਬਛੜੇ ਦਾ, ਜਿਹੜੀ ਆਮ ਕਰਕੇ ਦੇਸੀ ਗਊਆਂ ਹੁੰਦੀਆਂ ਉਹ ਆਪਣੇ ਬਛੜੇ ਨੂੰ ਤਾਂ ਚੁੰਗਾ ਲੈਂਦੀਆਂ, ਪਰ ਕੋਈ ਬਗਾਨਾ ਬਛੜਾ ਆ ਕੇ ਦੂਜੀ ਗਊ ਦਾ ਬਛੜਾ ਆ ਕੇ ਉਹਨੂੰ ਚੁੰਗੇ, ਉਹਨੂੰ ਨਹੀਂ ਚੁੰਗਾਉਂਦੀਆਂ। ਭਾਈ ਸਾਹਿਬ ਉਦਾਹਰਣ ਦੇ ਰਹੇ ਕਿ ਜਿਵੇਂ ਬਗਾਨੀ ਗਊ ਨੂੰ ਆਪਣੀ ਮਾਂ ਦੇ ਥਣਾਂ ਨੂੰ ਛੱਡ ਕੇ ਬਛੜਾ ਬਗਾਨੀ ਗਊ ਦੇ ਜਾ ਕੇ ਥਣਾਂ ਨੂੰ ਮੂੰਹ ਮਾਰੇ ਦੁੱਧ ਚੁੰਘਣ ਲੱਗੇ ਤੇ ਉਹ ਦੁੱਧ ਨਹੀਂ ਪਿਉਂਦੀ, ਸਗੋਂ ਮੂੰਹ ਤੇ ਬਥਾੜੇ ਤੇ ਉਹਦੇ ਤੇ ਲੱਤ ਮਾਰ ਕੇ ਉਹਦਾ ਮੂੰਹ ਭੰਨ ਦਿੰਦੀ ਹੈ। ਹੰਸ ਜੋ ਤਿਆਗ ਕੈ ਮਾਨ ਸਰੋਵਰ ਖੋਜਤ ਪੋਖਰ ਚੋਗ ਨ ਪਾਵੈ। ਜਿਹੜਾ ਹੰਸ ਹੈ ਉਹ ਮਾਨ ਸਰੋਵਰ ਨੂੰ ਛੱਡ ਕੇ, ਕਿਉਂਕਿ ਹੰਸ ਦੀ ਜਿਹੜੀ ਖੁਰਾਕ ਹੈ ਉਹਨੂੰ ਮਾਨ ਸਰੋਵਰ ਚੋਂ ਮਿਲਦੀ ਹੈ, ਉਹਦਾ ਖਾਣਾ ਕੀ ਹੈ, ਮੋਤੀ, ਹੰਸਾਂ ਹੀਰੇ ਮੋਤੀ ਖਾਣਾ, ਹੰਸਾਂ ਦੀ ਜਿਹੜੀ ਖੁਰਾਕ ਹੈ ਉਹਨੂੰ ਮਾਨ ਸਰੋਵਰ ਤੋਂ ਮਿਲਦੀ ਹੈ, ਉੱਥੋਂ ਉਹਨੂੰ ਖਾਣ ਨੂੰ ਮੋਤੀ ਮਿਲਦੇ ਨੇ। ਪਰ ਜੇ ਕੋਈ ਹੰਸ ਮਾਨ ਸਰੋਵਰ ਨੂੰ ਛੱਡ ਕੇ ਕਿਸੇ ਛੱਪੜ ਤੇ ਜਾ ਬੈਠੇ ਪਿੰਡ ਵਾਲੇ, ਉੱਥੋਂ ਜਾ ਕੇ ਉਹ ਖੋਜਣਾ ਕਰੇ ਵੀ ਮੈਨੂੰ ਇੱਥੋਂ ਖਾਣ ਨੂੰ ਮੋਤੀ ਮਿਲ ਜਾਣ, ਉੱਥੋਂ ਮੋਤੀ ਤਾਂ ਨਹੀਂ ਮਿਲਦੇ ਉਹਨੂੰ, ਮੱਛੀਆਂ ਡੱਡੀਆਂ ਲੱਭਦੀਆਂ, ਹੁਣ ਉਹਦੀ ਖੁਰਾਕ ਨਹੀਂ ਹੈ, ਕਿੱਥੇ ਹਜ਼ਾਰਾਂ ਲੱਖਾਂ ਰੁਪਏ ਦੇ ਕੀਮਤੀ ਮੋਤੀ ਉਹਦੀ ਖੁਰਾਕ ਹੈ। ਹੰਸ ਜਿਹੜਾ ਡੱਡੀਆਂ 'ਤੇ ਨਹੀਂ ਖਾਂਦਾ, ਮੱਛੀਆਂ 'ਤੇ ਨਹੀਂ ਖਾਂਦਾ, ਜਿਹੜੀ ਖੁਰਾਕ ਹੰਸ ਨੂੰ ਚਾਹੀਦੀ ਆ ਉਹਨੂੰ ਕੇਵਲ ਮਾਨ ਸਰੋਵਰ ਤੋਂ ਮਿਲਦੀ ਹੈ। ਮਾਨ ਸਰੋਵਰ ਨੂੰ ਛੱਡ ਕੇ ਜੋ ਕਿਸੇ ਛੱਪੜ ਦੇ ਕੰਢੇ 'ਤੇ ਜਾ ਬੈਠੇ ਉੱਥੋਂ ਉਹਨੂੰ ਕੁਝ ਵੀ ਹਾਸਲ ਨਹੀਂ ਹੁੰਦਾ, ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਚੱਕਰਪਤੀ ਨਿਜ ਭੂਪਤ ਤਿਆਗ ਕੈ ਔਰ ਪੈ ਜਾਏ ਕੈ ਦਾਸ ਲਜਾਵੈ। ਚੱਕਰਵਰਤੀ ਰਾਜੇ ਦਾ ਕੋਈ ਨੌਕਰ ਹੋਵੇ, ਸੇਵਕ ਹੋਵੇ, ਤੇ ਉਹ ਆਪਣੇ ਰਾਜੇ ਨੂੰ ਛੱਡ ਕੇ ਕਿਸੇ ਦੂਜੇ ਦੇਸ਼ ਦੇ ਰਾਜੇ ਕੋਲ ਜਾਵੇ ਤੇ ਉੱਥੇ ਉਹਨੂੰ ਜਾ ਕੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਚੱਕਰਵਰਤੀ ਰਾਜਾ ਹੋਵੇ, ਇੱਕ ਛੋਟੇ ਜਿਹੇ ਇਲਾਕੇ ਦਾ ਰਾਜਾ ਹੋਵੇ, ਚੱਕਰਵਰਤੀ ਰਾਜਾ ਜਿਹੜਾ ਸਾਰੇ ਦੇਸ਼ 'ਤੇ ਰਾਜ ਕਰਦਾ, ਛੋਟਾ ਰਾਜਾ ਜਿਹੜਾ ਕਿਸੇ ਛੋਟੇ ਮੋਟੇ ਸੂਬੇ 'ਤੇ ਰਾਜ ਕਰਦਾ ਹੋਵੇ, ਉਹ ਆਪਣੇ ਚੱਕਰਵਰਤੀ ਰਾਜੇ ਨੂੰ ਛੱਡ ਕੇ ਕਿਸੇ ਛੋਟੇ ਮੋਟੇ ਰਾਜੇ ਦੇ ਕੋਲ ਚਲਾ ਜਾਏ, ਉੱਥੇ ਜਾ ਕੇ ਉਹਨੂੰ ਸ਼ਰਮਿੰਦਗੀ ਮਹਿਸੂਸ ਕਰਨੀ ਪੈਂਦੀ ਹੈ, ਉਹਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ, ਉਹਦੀ ਇੱਜ਼ਤ ਚਲੀ ਜਾਂਦੀ ਹੈ। ਤੈਸੇ ਗੁਰੂ ਸਿੱਖ ਸੇਵਕ ਰਹਿ ਜਗ ਔਰ ਸੁਦੇਵਨ ਪਾਪ ਬਚਾਵੈ। ਤੈਸੇ ਜੇ ਕੋਈ ਸਿੱਖ ਗੁਰੂ ਦਾ ਪੱਲਾ ਛੱਡ ਕੇ ਕਿਸੇ ਦੇਵੀ ਦੇਵਤੇ ਕੋਲ ਜਾਂਦਾ ਹੈ ਤਾਂ ਉਹਨੂੰ ਉੱਥੋਂ ਕੁਝ ਵੀ ਹਾਸਲ ਨਹੀਂ ਹੁੰਦਾ, ਸਗੋਂ ਉਹਨੂੰ ਬੇਹੁਰਮਤੀ, ਬੇਪੱਤੀ ਔਰ ਲਾਜ ਦਾ ਸਾਹਮਣਾ ਕਰਨਾ ਪੈਂਦਾ। ਜਿਵੇਂ ਬਛੜਾ ਆਪਣੀ ਮਾਂ ਦਾ ਦੁੱਧ ਛੱਡ ਕੇ ਬਗਾਨੀ ਗਊ ਦੇ ਥੱਲੇ ਥੱਲੇ ਜਾਵੇ ਨਾ, ਉਹ ਲੱਤ ਮਾਰਦੀ ਹੈ। ਹੰਸ ਮਾਨ ਸਰੋਵਰ ਨੂੰ ਛੱਡ ਕੇ ਛੱਪੜ ਕੋਲ ਜਾਵੇ ਤੇ ਉੱਥੇ ਉਹਨੂੰ ਖਾਣ ਨੂੰ ਕੱਖ ਨਹੀਂ ਲੱਭਦਾ। ਏਦਾਂ ਜੇ ਕੋਈ ਸਿੱਖ ਆਪਣੇ ਗੁਰੂ ਦਾ ਪੱਲਾ ਛੱਡ ਕੇ ਕਿਸੇ ਆਨ ਦੇਵੀ ਦੇਵਤੇ ਕੋਲ ਜਾਵੇ, ਉਹਨੂੰ ਉੱਥੋਂ ਕੁਝ ਵੀ ਹਾਸਲ ਨਹੀਂ ਹੁੰਦਾ, ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਸਗੋਂ ਉਹਨੂੰ ਉਲਾਂਭਾ ਮਿਲਦਾ। ਉਹ ਤੇਰੇ ਘਰ ਵਿੱਚ ਤਾਂ ਸਭ ਕੁਝ ਹੈ ਤੇ ਤੂੰ ਫਿਰ ਬਾਹਰ ਮੰਗਦਾ ਫਿਰਦਾ। ਭਾਈ ਭਗੀਰਥ ਜੀ ਮਲਸੀਆਂ ਪਿੰਡ ਆ ਸੁਲਤਾਨਪੁਰ ਸਾਹਿਬ ਦੇ ਨੇੜੇ, ਉੱਥੋਂ ਦੇ ਰਹਿਣ ਵਾਲੇ, ਇਹ ਦੇਵੀ ਦੇ ਭਗਤ ਸਨ। ਇੱਕ ਦਿਨ ਜਿਉਂ ਆਰਾਧਨਾ ਕਰਨ ਲੱਗੇ, ਰਾਤ ਨੂੰ ਦੇਵੀ ਦੇ ਦਰਸ਼ਨ ਹੋਏ, ਆਖਿਆ ਮੰਗ ਕੀ ਚਾਹੀਦਾ, ਤੇ ਭਾਈ ਸਾਹਿਬ ਭਾਈ ਭਗੀਰਥ ਜੀ ਕਹਿੰਦੇ ਮੈਨੂੰ ਮੁਕਤੀ ਚਾਹੀਦੀ ਹੈ। ਤਾਂ ਦੇਵੀ ਨੇ ਆਖਿਆ ਉਹ ਨਹੀਂ ਮੈਂ ਦੇ ਸਕਦੀ, ਹੋਰ ਕੋਈ ਪਦਾਰਥ ਚਾਹੀਦਾ ਮੈਂ ਦੇ ਦਿੰਦੀ ਹਾਂ,
जे मुक्ति लैनी है ते सुल्तानपुर साहब दी धरती ते मोदी खाने च बैठे 13-13 तोल रहे ने, धन गुरु नानक साहब दे चरणा च चली चला जा, उथे जाके मुक्ति मिलेगी। फिर ऐसे साहब का दर छड के कोई देवी देवत्या दे पिछे दौड़िया फिरे, भाई गुरदास जी कहंदे उन्हूं कुछ नहीं मिलना, सगो लानता मिलनिया ने, उन्हूं तरकारा मिलनिया हन। ओहोरा इत आदक उत्तर दिए दिजन मान कर भंग। भाई साहब ने जवाब दिते उन्हां ब्राह्मणा नूं जिहड़े कहंदे सी ना भी तुसीं गुरु नूं छड के शिव जी की आराधना करो, शिव जी की नगरी च रहिंदे हो। भाई साहब कहंदे ये नहीं हो सकता, मैं अपने गुरु का पला नहीं छड़ सकता। भाई साहब ने अनेक उदाहरणा दे के दलीलां दे के उन्हां ब्राह्मणा नूं समझाया। ये सारिया गल्लां उन्हां ब्राह्मणा ने सुनिया ते उन्हां ब्राह्मणा का मान भंग हो गया। जिहड़ा उन्हां अंदर माण सी ना भी असीं शिव जी दे रतन शिव जी नूं रतन वाले साडे शिव जी भगवान वड्डे ने, भाई साहब की बात सुन के उन्हां दा माण जिहड़ा सी हंकार जिहड़ा सी ਉਹ ਦੂਰ ਹੋ ਗਿਆ। ਇੱਕ ਸਤਿਗੁਰ ਕੋ ਆਸਰਾ ਨਿਸਚੈ ਕੇਨ ਅਭੰਗ। ਮਨ ਵਿੱਚ ਨਿਸਚਾ ਕਰ ਲਿਆ ਕਿ ਇਹਨਾਂ ਨੇ ਆਪਣੇ ਹਿਰਦੇ ਵਿੱਚ, ਭਾਈ ਗੁਰਦਾਸ ਜੀ ਨੇ ਆਪਣੇ ਹਿਰਦੇ ਵਿੱਚ ਕੇਵਲ ਇੱਕ ਗੁਰੂ ਨਾਨਕ ਸਾਹਿਬ ਦੇ ਘਰ ਦਾ ਨਿਸਚਾ ਜਿਹੜਾ ਅਭੰਗ ਹੈ ਉਹ ਧਾਰਨ ਕੀਤਾ ਹੋਇਆ। ਇਹਨਾਂ ਦੇ ਹਿਰਦੇ ਵਿੱਚ ਗੁਰੂ ਸਾਹਿਬ ਜੀ ਦੇ ਘਰ ਪ੍ਰਤੀ ਪਰਪੱਕ ਨਿਸ਼ਚਾ ਤੇ ਭਰੋਸਾ ਹੈ ਜੋ ਇਹ ਕਦੇ ਵੀ ਨਹੀਂ ਤਿਆਗਣਗੇ। ਚਾਉ ਪਏ ਜੁਗਲ ਜੋਰ ਕਰ ਤਿਜ ਹੈ ਬਖਾਨੇ। ਹੁਣ ਇਹਨਾਂ ਬ੍ਰਾਹਮਣਾਂ ਦਾ ਹੰਕਾਰ ਖਤਮ ਹੋ ਗਿਆ, ਇਹਨਾਂ ਨੇ ਵੇਖਿਆ ਵੀ ਭਾਈ ਗੁਰਦਾਸ ਜੀ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਨੇ, ਔਰ ਇਹ ਵੀ ਜਾਣ ਲਿਆ ਵੀ ਇਹ ਮਹਾਨ ਸਾਧਕ ਵੀ ਨੇ। ਹੁਣ ਇਹ ਬ੍ਰਾਹਮਣ ਹੱਥ ਜੋੜ ਕੇ ਭਾਈ ਗੁਰਦਾਸ ਜਿਹੜੇ ਪਹਿਲਾਂ ਬੜੇ ਮਾਣ ਚ ਆਏ ਸੀ ਨਾ, ਹੁਣ ਮਾਣ ਦੂਰ ਹੋ ਗਿਆ ਭਾਈ ਗੁਰਦਾਸ ਜੀ ਨੂੰ ਵੇਖ ਕੇ ਵੀ ਇਹ ਵੀ ਵਿਦਿਆ ਦੇ ਧਨੀ ਮਾਰਤੰਡ ਵਿਦਵਾਨ ਨੇ, ਕੋਈ ਛੋਟੇ ਮੋਟੇ ਸਧਾਰਨ ਵਿਅਕਤੀ ਨਹੀਂ ਹਨ। ਤਾਂ ਉਹਨਾਂ ਸਾਰੇ ਬ੍ਰਾਹਮਣਾਂ ਨੇ ਹੱਥ ਜੋੜ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਬੇਨਤੀ ਕੀਤੀ ਤੇ ਪਿਆਰ ਨਾਲ ਕਹਿਣ ਲੱਗੇ, ਸੰਸੈ ਏਕ ਹਰ ਹੋ ਗੁਣ ਖਾਨੇ। ਕਹਿਣ ਲੱਗੇ ਹੇ ਗੁਣਾਂ ਦੀ ਖਾਨ ਭਾਈ ਗੁਰਦਾਸ ਜੀ, ਕਿਰਪਾ ਕਰਕੇ ਸਾਡੇ ਮਨ ਦਾ ਇੱਕ ਸੰਸਾ ਦੂਰ ਕਰੋ। ਸਾਡੇ ਮਨ ਚ ਜੋ ਸੰਸਾ ਹੈ, ਸੰਦੇਹ ਹੈ, ਉਹ ਕਿਰਪਾ ਕਰਕੇ ਦੂਰ ਕਰੋ। ਸ੍ਰੀ ਗੁਰਦਾਸ ਬਿਮਲ ਮਤ ਮਾਨੇ। ਇਹ ਭਾਈ ਗੁਰਦਾਸ ਜੀ ਤੁਸੀਂ ਬਿਮਲ ਮਤ ਵਾਲੇ, ਨਿਰਮਲ ਮਤ ਵਾਲੇ ਹੋ। ਤਤਵ ਗਿਆਨ ਮੈਂ ਬੋਧ ਪ੍ਰਮਾਨੇ। ਤੁਸੀਂ ਤਤਵ ਗਿਆਨ ਦਾ ਜਿਹੜਾ ਬੋਧ ਹੈ ਉਹ ਤੁਹਾਡੇ ਹਿਰਦੇ ਵਿੱਚ ਹੈ, ਉਹਦੇ ਵਿੱਚ ਤੁਸੀਂ ਪ੍ਰਮਾਣਕ ਹੋ। ਹੋਰਾ ਗੋਵਿੰਦਾ ਤੇ ਕਰਾਮ ਇਤ ਮਰਨੇ ਸਿਮਰਤ ਪ੍ਰਾਨ। ਸਾਡੇ ਮਨ ਚ ਭਾਈ ਸਾਹਿਬ ਇਹ ਸੰਸਾ ਹੈ ਕਿ ਜਿਹੜੇ ਸ਼ਾਸਤਰ ਨੇ, ਪੁਰਾਣ ਨੇ ਜਾਂ ਵੇਦ ਨੇ, ਉਹਨਾਂ ਵਿੱਚ ਗੋਵਿੰਦ ਰਾਮ ਏਦਾਂ ਦੇ ਪਰਮਾਤਮਾ ਦੇ ਨਾਵਾਂ ਦਾ ਵਰਣਨ ਆਉਂਦਾ। ਜਿਹੜੇ ਸ਼ਾਸਤਰ ਨੇ ਜਾਂ ਪੁਰਾਣ ਨੇ ਉਹਨਾਂ ਵਿੱਚ ਗੋਵਿੰਦ ਰਾਮ ਇਤਿਆਦਿਕ ਜਿਹੜੇ ਨਾਮ ਨੇ ਉਹ ਸਿਮਰਤੀਆਂ ਤੇ ਸ਼ਾਸਤਰਾਂ ਦੇ ਵਿੱਚ ਵਰਣਨ ਕਰਕੇ ਪੁਰਾਣਾਂ ਦੇ ਵਿੱਚ ਆਉਂਦਾ ਉਹਨਾਂ ਦਾ ਜ਼ਿਕਰ। ਭਿੰਨ ਨਾਮ ਤ੍ਰਿਪਤਾ ਤਨੈ ਕਿਮ ਭਾਖਿਓ ਭਗਵਾਨ। ਪਰ ਤ੍ਰਿਪਤਾ ਦੇ ਪੁੱਤਰ ਯਾਨੀ ਕਿ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਵੱਖਰਾ ਨਾਮ ਪਰਮਾਤਮਾ ਦਾ ਆਪਣੀ ਰਸਨਾ ਤੋਂ ਉਚਾਰਨ ਕੀਤਾ। ਉਹਨਾਂ ਨੇ ਜਿਹੜੇ ਪੁਰਾਣੇ ਨਾਂ ਸਿਮਰਤੀਆਂ ਵਿੱਚ ਜਾਂ ਸ਼ਾਸਤਰਾਂ ਦੇ ਵਿੱਚ ਜਾਂ ਪੁਰਾਣਾਂ ਦੇ ਵਿੱਚ ਆਉਂਦੇ ਨੇ, ਗੋਬਿੰਦ ਰਾਮ ਮਧਸੂਦਨ ਮਨੋਹਰ ਏਦਾਂ ਦੇ ਬੇਅੰਤ ਨਾਂ ਨੇ ਪਰਮੇਸ਼ਰ ਦੇ, ਉਹਨਾਂ ਨਾਵਾਂ ਨੂੰ ਛੱਡ ਕੇ ਤ੍ਰਿਪਤਾ ਜੀ ਦੇ ਪੁੱਤਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪਰਮਾਤਮਾ ਦਾ ਇੱਕ ਨਵਾਂ ਨਾਮ ਜਿਸ ਨੂੰ ਵਾਹਿਗੁਰੂ ਕਹਿੰਦੇ ਨੇ ਇਹ ਨਾਂ ਉਚਾਰਨ ਕੀਤਾ। ਐਸਾ ਕਿਉਂ ਸਾਡੇ ਅੰਦਰ ਇਹ ਸੰਸਾ, ਉਹਨਾਂ ਨੇ ਉਹ ਪੁਰਾਣੇ ਨਾਵਾਂ ਦਾ ਕਿਉਂ ਜ਼ਿਕਰ ਨਹੀਂ ਕੀਤਾ ਆਪਣੇ ਸਿੱਖਾਂ ਨੂੰ, ਉਹਨਾਂ ਨੇ ਉਹ ਨਾਮ ਮੰਤਰ ਵਜੋਂ ਕਿਉਂ ਨਹੀਂ ਦਿੱਤਾ? ਉਹਨਾਂ ਨੇ ਵਾਹਿਗੁਰੂ ਸ਼ਬਦ ਜਿਹੜਾ ਵਾਹਿਗੁਰੂ ਮੰਤਰ ਹੈ ਇਹ ਆਪਣੇ ਸਿੱਖਾਂ ਨੂੰ ਗੁਰਮੰਤਰ ਵਜੋਂ ਦਿੱਤਾ। ਇਹ ਇੱਕ ਨਵਾਂ ਨਾਂ ਹੈ ਪਰਮਾਤਮਾ ਦਾ, ਪਰਮੇਸ਼ਰ ਦਾ, ਇਹ ਨਵਾਂ ਨਾਂ ਉਹਨਾਂ ਨੇ ਕਿਉਂ ਉਚਾਰਨ ਕੀਤਾ ਹੈ? ਚਾਉ ਪਏ
ਵਾਹਿਗੁਰੂ ਗੁਹਾਰਥ ਬਖਾਨੋ। ਕਿਰਪਾ ਕਰਕੇ ਸਾਨੂੰ ਜਿਹੜਾ ਵਾਹਿਗੁਰੂ ਸ਼ਬਦ ਹੈ ਇਹਦੇ ਜਿਹੜੇ ਗੁਹਜ ਅਰਥ ਨੇ ਉਹ ਸਾਨੂੰ ਸਮਝਾਓ। ਬਾਹਰੀ ਅਰਥ ਤਾਂ ਚਲੋ ਸਮਝ ਆ ਜਾਂਦੇ ਨੇ, ਪਰ ਇਹਦੇ ਗੁਹਜ ਅਰਥ ਜਿਹੜੇ ਅੰਦਰ ਦੇ ਗੁਹਜ ਅਰਥ ਨੇ ਉਹ ਕਿਰਪਾ ਕਰਕੇ ਸਾਨੂੰ ਸਮਝਾਓ। ਨਿਗਮਾਗਮ ਕੇ ਸਾਖ ਪ੍ਰਮਾਨੋ। ਉਹਦੇ ਵਾਸਤੇ ਸਾਨੂੰ ਨਿਗਮਾਗਮ ਜਿਹੜੇ ਸ਼ਾਸਤਰਾਂ ਦੀਆਂ ਗਵਾਹੀਆਂ ਨੇ, ਨਿਗਮ ਆਗਮਾਂ ਦੇ ਵਿੱਚ, ਸ਼ਾਸਤਰਾਂ ਵਿੱਚ, ਸਿਮਰਤੀਆਂ ਵਿੱਚ ਵੀ ਜਿਹੜੀਆਂ ਗਵਾਹੀਆਂ ਮਿਲਦੀਆਂ ਹੋਣ, ਉਹਦੀਆਂ ਦਲੀਲਾਂ ਦੇ ਕੇ, ਗਵਾਹੀਆਂ ਦੇ ਕੇ ਸਾਨੂੰ ਚੰਗੀ ਤਰ੍ਹਾਂ ਪ੍ਰਮਾਣ ਦੇ ਕੇ ਸਮਝਾਓ ਕਿ ਵਾਹਿਗੁਰੂ ਸ਼ਬਦ ਦੇ ਅਰਥ ਕੀ ਹਨ। ਕਿਦੋਂ ਕਾਲ ਸਤਵਾ ਕੁਛ ਔਰ, ਜਾਂ ਸਤਕਾਲ ਸਤਯੁਗ ਦੇ ਸਮੇਂ ਇਹ ਪਦ ਹੈ ਸੀ ਜਾਂ ਕੋਈ ਹੋਰ ਪ੍ਰਮਾਣ ਹੈ, ਜਾਂ ਫਿਰ ਕਾਲ ਕਲਯੁਗ ਦੇ ਸਮੇਂ ਵਿੱਚ ਇਹ ਸਤ ਸ੍ਰੇਸ਼ਟ ਮੰਨਿਆ, ਭਾਵ ਕਲਯੁਗ ਦਾ ਸਮਾਂ ਹੋਣ ਕਰਕੇ ਓਂਗ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਨੇ ਨਵਾਂ ਪਦ ਜਿਹੜਾ ਹੈ ਵਾਹਿਗੁਰੂ ਇਹ ਰਚਿਆ, ਇਹ ਉਚਾਰਨ ਕੀਤਾ ਹੈ, ਇਹਦਾ ਕੀ ਕਾਰਨ ਹੈ? ਵਿਦ ਭਾਂਤ ਬਰਨੇ ਮੁਨ ਔਰ, ਜਿਹੜੇ ਹੋਰ ਮੁਨੀ ਨੇ ਉਹਨਾਂ ਨੇ ਵਿਵਿਧ ਪ੍ਰਕਾਰ ਨਾਲ ਹੋਰ ਢੰਗ ਦੇ ਨਾਲ ਕਈ ਤਰੀਕਿਆਂ ਦੇ ਨਾਲ ਜਿਹੜੇ ਵੱਖਰੇ ਵੱਖਰੇ ਨਾਮ ਹੋਰਨਾਂ ਮੁਨੀਆਂ ਨੇ ਕਈ ਤਰ੍ਹਾਂ ਦੇ ਪਰਮੇਸ਼ਰ ਦੇ ਨਾਮ ਕਥਨ ਕੀਤੇ ਹਨ। ਗ੍ਰੰਥ, ਇੱਕ ਤਾਂ ਸਾਡਾ ਇਹ ਸਵਾਲ ਹੈ ਕਿ ਰੱਬ ਦੇ ਜਿਹੜੇ ਨਾਮ ਗੋਬਿੰਦ ਰਾਮ ਏਦਾਂ ਦੇ ਨਾਮ ਛੱਡ ਕੇ ਗੁਰੂ ਨਾਨਕ ਸਾਹਿਬ ਨੇ ਵਾਹਿਗੁਰੂ ਨਾਮ ਉਚਾਰਨ ਕੀਤਾ, ਇਹਦਾ ਕੀ ਕਾਰਨ ਹੈ? ਦੂਜਾ ਸਵਾਲ ਸਾਡਾ ਇਹ ਹੈ ਕਿ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮਹਾਰਾਜ ਜੀ ਨੇ ਰਚੀ ਹੈ ਗੁਰੂ ਨਾਨਕ ਦੇ ਘਰ ਵਿੱਚ, ਉਹ ਵੇਦਾਂ ਤੋਂ ਬਾਹਰ ਗੁਰੂ ਬਾਣੀ ਰਚਣ ਦੀ ਕੀ ਜ਼ਰੂਰਤ ਸੀ? ਵੇਦ ਤਾਂ ਪਹਿਲਾਂ ਹੀ ਮੌਜੂਦ ਸੀ, ਵੇਦ ਤਾਂ ਪਹਿਲਾਂ ਸੀਗੇ, ਉਹ ਵੇਦਾਂ ਦਾ ਹੀ ਗਿਆਨ ਉਹਨਾਂ ਨੇ ਕਿਉਂ ਨਹੀਂ ਦਿੱਤਾ ਆਪਣੇ ਸਿੱਖਾਂ ਨੂੰ? ਉਹਨਾਂ ਨੂੰ ਕੀ ਜ਼ਰੂਰਤ ਪਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਉਹਨਾਂ ਨੂੰ ਕਰਨੀ ਪਈ? ਦੂਜੇ ਵੇਦਾਂ ਤੋਂ ਬਾਹਰ ਹੈ ਤੁਹਾਡਾ ਜੋ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹ ਵੇਦਾਂ ਤੋਂ ਬਾਹਰ ਹੈ। ਦਾਸ ਪੂਜ ਪਾਖਤ ਇਤ ਪੰਥ, ਔਰ ਉਹਨਾਂ ਦੀ ਪੂਜਾ ਕਰਨਾ ਔਰ ਉਹਨਾਂ ਦੇ ਦੁਆਰਾ ਜਿਹੜਾ ਪੰਥ ਰਸਤਾ ਦੱਸਿਆ ਜਾਂਦਾ ਹੈ ਉਹਨੂੰ ਧਾਰਨ ਕਰਨ ਵਾਸਤੇ ਕਿਹਾ ਜਾਂਦਾ ਹੈ, ਔਰ ਇਹ ਕਿਹਾ ਜਾਂਦਾ ਵੀ ਜਿਹੜੇ ਵੇਦ ਸ਼ਾਸਤਰਾਂ ਵਾਲੇ ਨੇ ਉਹ ਕੁਪੰਥੀ ਹੋਏ। ਪੁਸ਼ਟ ਬਚਨ ਜੇ ਮਤੁਮ ਅਬ ਭਾਖੋ, ਜਿਹੜਾ ਪੁਸ਼ਟ ਬਚਨ ਚੰਗਾ ਬਚਨ ਤੁਸੀਂ ਇਸ ਵੇਲੇ ਕਹੋਗੇ, ਸੋ ਸਭ ਵਿਪਰ ਬ੍ਰਿੰਦ ਰੁਚ ਰਾਖੋ, ਉਹ ਸਾਰੇ ਬ੍ਰਾਹਮਣ ਸੁਣ ਕੇ ਧਿਆਨ ਦੇ ਨਾਲ ਉਹਨੂੰ ਰੁਚੀ ਦੇ ਨਾਲ ਸੁਣਨਗੇ। ਤੇ ਸੁਧਾਸਰ ਤੀਰਥ ਰਾਜੋ, ਤੀਸਰਾ ਸਵਾਲ ਸਾਡਾ ਇਹ ਹੈ ਕਿ ਸੁਧਾਸਰ ਅੰਮ੍ਰਿਤਸਰ ਸਰੋਵਰ ਨੂੰ ਤੁਸੀਂ ਦੁਨੀਆਂ ਦੇ ਸਾਰੇ ਤੀਰਥਾਂ ਦਾ ਰਾਜਾ ਕਹਿੰਦੇ ਹੋ, ਉਹ ਕਿਵੇਂ ਹੋ ਸਕਦਾ? ਅਸੀਂ ਤੀਰਥਾਂ ਦਾ ਰਾਜਾ ਇਲਾਹਾਬਾਦ ਨੂੰ ਮੰਨਦੇ ਹਾਂ ਕਿ ਦੁਨੀਆਂ ਦੇ ਜਿੰਨੇ ਤੀਰਥ ਨੇ ਉਹਨਾਂ ਤੀਰਥਾਂ ਦਾ ਜਿਹੜਾ ਰਾਜਾ ਹੈ ਉਹ ਇਲਾਹਾਬਾਦ ਹੈ। ਪ੍ਰਯਾਗਰਾਜ ਤੀਰਥ ਕਹਿੰਦੇ ਇਲਾਹਾਬਾਦ ਨੂੰ, ਅੱਜ ਕੱਲ੍ਹ ਉੱਥੇ ਕੁੰਭ ਦਾ ਮੇਲਾ ਚੱਲ ਰਿਹਾ, ਕਿ ਉਹ ਇਲਾਹਾਬਾਦ ਤੀਰਥਾਂ ਦਾ ਰਾਜਾ ਪ੍ਰਯਾਗਰਾਜ ਉਹਨੂੰ ਕਹਿੰਦੇ। ਪਰ ਤੁਸੀਂ ਕਹਿੰਦੇ ਹੋ ਸ੍ਰੀ ਅੰਮ੍ਰਿਤਸਰ ਸਰੋਵਰ ਜਿਹੜਾ ਇਹ ਸਾਰੇ ਤੀਰਥਾਂ ਦਾ ਰਾਜਾ, ਇਸ ਤੀਰਥ ਦੇ ਸਮਾਨ ਦੁਨੀਆਂ 'ਚ ਕੋਈ ਤੀਰਥ ਨਹੀਂ, ਇਹ ਗੱਲ ਤੁਸੀਂ ਕਹਿੰਦੇ ਹੋ, ਗੁਰੂ ਘਰ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ। ਕਵਨ ਪੁਰਾਣ ਪ੍ਰਮਾਣ ਸਮਾਜੋ, ਇਹਦੇ ਬਾਰੇ ਵੀ ਸਾਨੂੰ ਤੁਸੀਂ ਪ੍ਰਾਣ ਪ੍ਰਮਾਣ ਦਿਓ ਕਿ ਅੰਮ੍ਰਿਤਸਰ ਸਰੋਵਰ ਦੁਨੀਆਂ ਦੇ ਸਾਰੇ ਤੀਰਥਾਂ ਤੋਂ ਵਿਲੱਖਣ ਅਤੇ ਸ੍ਰੇਸ਼ਟ ਕਿਵੇਂ ਹੈ। ਤਿੰਨ ਸਵਾਲ ਕੀਤੇ ਨੇ ਇਹਨਾਂ ਨੇ ਕਿ ਵਾਹਿਗੁਰੂ ਪਦ ਉਚਾਰਨ ਕੀਤਾ, ਇਹਦਾ ਕੀ ਕਾਰਨ ਹੈ? ਬਾਕੀ ਹੋਰ ਨਾਮ ਤਾਂ ਪਹਿਲਾਂ ਵੀ ਸੀ ਪਰਮੇਸ਼ਰ ਦੇ, ਉਹਨਾਂ ਨੇ ਨਵਾਂ ਨਾਮ ਉਚਾਰਨ ਕੀਤਾ ਵਾਹਿਗੁਰੂ, ਇਹਦੇ ਗੋਜ ਅਰਥ ਦੱਸੋ। ਦੂਜਾ, ਵੇਦਾਂ ਤੋਂ ਬਾਹਰ ਗੁਰੂ ਗ੍ਰੰਥ ਸਾਹਿਬ ਜੀ ਨੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਲੱਖਣਤਾ ਦੱਸੋ ਵੀ ਉਹ ਸ੍ਰੇਸ਼ਟ ਕਿਵੇਂ ਨੇ, ਵੇਦਾਂ ਸ਼ਾਸਤਰਾਂ ਤੋਂ ਉੱਤਮ ਕਿਵੇਂ ਨੇ। ਫਿਰ ਤੀਸਰਾ ਸਵਾਲ ਕਿ ਜਿੰਨੇ ਤੀਰਥ ਨੇ ਉਹਨਾਂ ਤੀਰਥਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਤੀਰਥ ਜਿਹੜੇ ਸਿੱਖ ਨੇ ਉਹ ਅੰਮ੍ਰਿਤਸਰ ਸਰੋਵਰ ਨੂੰ ਮੰਨਦੇ ਨੇ, ਉਹਨੂੰ ਸਭ ਤੋਂ ਵੱਡਾ ਤੀਰਥ ਮੰਨਦੇ ਨੇ, ਮਹਾਨ ਤੀਰਥ ਮੰਨਦੇ ਨੇ, ਇਹਦੇ ਵਿੱਚ ਕੀ ਪ੍ਰਮਾਣ ਹੈ ਉਹ ਸਾਨੂੰ ਦੱਸੋ। ਇਹ ਸੰਸਾਰ ਹਮਰੇ ਉਰਮਾ ਹੈ, ਇਹ ਸੰਸਾਰ
ਖਾਲਸਾ ਸਾਡੇ ਸਾਰਿਆਂ ਦੇ ਦਿਲਾਂ ਵਿੱਚ ਹੈ, ਸਾਡੇ ਸਾਰਿਆਂ ਦੇ ਮਨਾਂ ਵਿੱਚ ਹੈ। ਤੁਮ ਸਮਾਨ ਸੰਸੈ ਹਰ ਨਾਹੇ। ਤੇ ਭਾਈ ਗੁਰਦਾਸ ਜੀ, ਤੁਹਾਡੇ ਵਰਗਾ ਇਸ ਵੇਲੇ ਸਾਨੂੰ ਕੋਈ ਦੂਜਾ ਨਜ਼ਰ ਨਹੀਂ ਆਉਂਦਾ ਜਿਹੜਾ ਸਾਡੇ ਇਸ ਸੰਸੇ ਦੀ ਨਿਵਿਰਤੀ ਕਰ ਸਕੇ, ਸਾਡੇ ਨਾਲ ਸਵਾਲਾਂ ਦੇ ਜਵਾਬ ਦੇ ਸਕੇ। ਤੁਹਾਡੇ ਤੋਂ ਵਧੀਆ ਜਵਾਬ ਇਹਨਾਂ ਸਵਾਲਾਂ ਦਾ ਹੋਰ ਕੋਈ ਦੂਜਾ ਨਹੀਂ ਦੇ ਸਕਦਾ। ਤੁਸੀਂ ਸਾਡੇ ਇਹਨਾਂ ਸੰਸਿਆਂ ਦੀ ਚੰਗੀ ਤਰ੍ਹਾਂ ਨਿਰਵਿਰਤੀ ਕਰ ਸਕਦੇ ਹੋ। ਆਸ ਸੁਣ ਬਚਨ ਕੀਨ ਮਹਾ ਗਿਆਤਾ। ਜਦੋਂ ਇਹਨਾਂ ਬ੍ਰਾਹਮਣਾਂ ਨੇ ਸਵਾਲ ਕੀਤੇ, ਜਗਿਆਸਾ ਨਾਲ ਕੀਤੇ, ਉਹਨਾਂ ਨੇ ਟੋਚ ਨਹੀਂ ਸੀ ਕੀਤੀ, ਤਰਕ ਨਹੀਂ ਸੀ ਕੀਤੀ, ਜਾਣਨ ਦੀ ਇੱਛਾ ਰੱਖ ਕੇ ਜਗਿਆਸਾ ਧਾਰਨ ਕਰਕੇ ਸਵਾਲ ਪੁੱਛੇ ਨੇ। ਇੱਕ ਸਵਾਲ ਹੁੰਦੇ ਨੇ ਜਿਹੜੇ ਜਗਿਆਸਾ ਚੋਂ ਪੈਦਾ ਹੁੰਦੇ ਨੇ, ਇੱਕ ਸਵਾਲ ਹੁੰਦੇ ਨੇ ਜਾਣ ਕੇ ਹੁੱਜਤ ਕਰਨੀ, ਕਿਸੇ ਨੂੰ ਟੋਚ ਕਰਨੀ, ਤਰਕ ਕਰਨੀ। ਇਹ ਜਗਿਆਸਾ ਚ ਉੱਠੇ ਸਵਾਲ ਸਨ। ਤੇ ਮਹਾਨ ਆਚਾਰਿਆ, ਮਹਾਨ ਗਿਆਤਾ, ਮਹਾਨ ਵਿਦਵਾਨ ਇਹ ਸੁਣ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਬੋਲੇ, ਸ੍ਰੀ ਗੁਰਦਾਸ ਅਵਨ ਬਖਿਆਤਾ। ਸਾਰੀ ਧਰਤੀ ਦੇ ਉੱਤੇ, ਪ੍ਰਿਥਵੀ ਦੇ ਉੱਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਮਹਾ ਗਿਆਨੀ ਕਰਕੇ ਪ੍ਰਸਿੱਧ ਹਨ। ਵਾਹ ਅਰਥ ਬਿਸਮ ਪਦ ਗਾਵਾ। ਕਹਿੰਦੇ ਸੁਣੋ ਬਈ, ਵਾਹਿਗੁਰੂ ਸ਼ਬਦ ਦੇ ਜਿਹੜੇ ਵਾਹੇ ਸ਼ਬਦ ਦੇ ਅਰਥ ਨੇ, ਉਹਦਾ ਮਤਲਬ ਹੈ ਬਿਸਮ, ਬਿਸਮਾਦ, ਹੈਰਾਨ, ਅਸਚਰਜ। ਵਿਸਮਾਦ ਨੂੰ ਕਹਿੰਦੇ ਨੇ ਵਾਹੇ, ਜਿੱਥੇ ਵਿਸਮਾਦ ਪਦ ਆਏਗਾ ਉੱਥੇ ਵਾਹੇ ਆਵੇਗਾ ਨਾਲ। ਹੈਰਾਨੀ ਵਿੱਚ ਆਪਾਂ ਕਹਿੰਦੇ ਹਾਂ ਵਾਹੇ ਵਾਹ, ਜਦੋਂ ਪੂਰੀ ਹੈਰਾਨੀ ਹੋਵੇ ਉਦੋਂ ਸਾਡੀ ਰਸਨਾ ਤੋਂ ਨਿਕਲਦਾ ਵਾਹ। ਜਦੋਂ ਕਿਸੇ ਅਦਭੁਤ ਚੀਜ਼ ਨੂੰ ਵੇਖਦੇ ਹਾਂ, ਵੇਖ ਕੇ ਕਹਿੰਦੇ ਹਾਂ ਵਾਹ। ਵਾਹੇ ਨਾਮ ਜਿਹੜਾ ਹੈ ਇਹ ਬਿਸਮੈ ਪਦ ਦਾ ਸੰਕੇਤ ਹੈ। ਨੇਤ ਨੇਤ ਜਿਹੇ ਵੇਦ ਬਤਾਵਾ। ਜਿਸ ਪਰਮਾਤਮਾ ਨੂੰ ਵੇਦਾਂ ਵਿੱਚ ਨੇਤ ਨੇਤ ਕਿਹਾ ਜਾਂਦਾ, ਨਾ ਇਤੀ ਨਾ ਇਤੀ, ਨੇਤ ਦਾ ਮਤਲਬ ਹੁੰਦਾ ਨਾ ਇਤੀ ਨਾ ਇਤੀ, ਇੱਥੇ ਅੰਤ ਨਹੀਂ, ਇੱਥੇ ਅੰਤ ਨਹੀਂ, ਇੱਥੇ ਬਸ ਨਹੀਂ, ਪਰੇ ਤੋਂ ਪਰੇ, ਪਰੇ ਤੋਂ ਪਰੇ, ਉਹਨੂੰ ਕਹਿੰਦੇ ਨੇ ਨੇਤ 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 ਜਿਸ ਵੇਦ ਬਤਾਵੈ। ਪਰਮਾਤਮਾ ਦੇ ਸੰਬੰਧ ਵਿੱਚ ਸ਼ਬਦ ਵਰਤਿਆ ਜਾਂਦਾ ਹੈ ਕਿ ਵਾਹਿਗੁਰੂ ਨੇਤ ਹੈ। ਆਮ ਕਰਕੇ ਕੋਈ ਗ੍ਰੰਥ ਲਿਖਦਾ ਤੇ ਪਿੱਛੇ ਲਿਖਿਆ ਜਾਂਦਾ ਇਹਦੀ, ਬਸ ਹੁਣ ਇੱਥੇ ਫੁੱਲ ਸਟੋਪ ਹੈ, ਅੰਤ ਹੈ, ਇਸ ਤੋਂ ਪਰੇ ਕੁਝ ਨਹੀਂ। ਪਰ ਪਰਮਾਤਮਾ ਦੇ ਸੰਬੰਧ ਵਿੱਚ ਜਿੰਨਾ ਕੁਝ ਵੀ ਲਿਖਿਆ ਜਾਂਦਾ ਅਖੀਰ 'ਚ ਇਹੀ ਕਿਹਾ ਜਾਂਦਾ ਨੇਤ, ਇੱਥੇ ਬਸ ਨਹੀਂ, ਇੱਥੇ ਅੰਤ ਨਹੀਂ, ਇੱਥੋਂ ਹੋਰ ਪਰੇ ਹੈ, ਹੋਰ ਪਰੇ। ਜਿਸ ਵਾਹਿਗੁਰੂ ਪਰਮੇਸ਼ਰ ਦੇ ਸੰਬੰਧ ਵਿੱਚ ਵੇਦਾਂ ਵਿੱਚ ਨੇਤ ਨੇਤ ਪਦ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਪਰਮਾਤਮਾ ਨੂੰ ਜਾਣੇ ਬਿਨਾਂ ਇਹ ਸੰਸਾਰ ਨਾਨਾ ਪ੍ਰਕਾਰ ਦਾ ਪ੍ਰਤੀਤ ਹੁੰਦਾ, ਵੱਖਰਾ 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 ਪ੍ਰਤੀਤ। ਉਸ ਪਰਮਾਤਮਾ ਨੂੰ ਜਦੋਂ ਤੱਕ ਅਸੀਂ ਜਾਣਦੇ ਨਹੀਂ ਉਦੋਂ ਤੱਕ ਇਹ ਸਾਰਾ ਜਗਤ ਵੱਖਰਾ ਵੱਖਰਾ ਪ੍ਰਤੀਤ ਹੁੰਦਾ, ਭਿੰਨ ਭਿੰਨ ਕਰਕੇ ਸਭ ਕੁਝ ਦਿਸਦਾ, ਵੱਖਰਾ ਵੱਖਰਾ ਸਭ ਕੁਝ ਪ੍ਰਤੀਤ ਹੁੰਦਾ। ਆਹ ਫਲਾਣੇ ਜੀਵ ਨੇ, ਫਲਾਣੇ ਨੇ ਜੀ, ਐਮ ਕੇ ਨੇ ਜੀ, ਇਹ ਫਲਾਣੇ ਧਰਮ ਵਾਲੇ ਨੇ, ਫਲਾਣੇ ਮਤ ਵਾਲੇ ਨੇ, ਨਾਨਾ ਪ੍ਰਕਾਰ ਦੀ ਦ੍ਰਿਸ਼ਟੀ ਉਦੋਂ ਤੱਕ ਅੱਖਾਂ 'ਚ ਬਣੀ ਰਹਿੰਦੀ ਹੈ ਜਦੋਂ ਤੱਕ ਪਰਮਾਤਮਾ ਦੇ ਸਰੂਪ ਤੋਂ ਅਸੀਂ ਅਗਿਆਨ ਹਾਂ, ਉਦੋਂ ਜਾਣਦੇ ਨਹੀਂ। ਉਹਨੂੰ ਜਾਣੇ ਬਿਨਾਂ ਉਸ ਨੂੰ ਜਾਣੇ ਬਿਨਾਂ ਇਹ ਸਾਰਾ ਜਗਤ ਨਾਨਾ ਤਵ ਦਾ ਰੂਪ ਹੋ ਕੇ ਨਜ਼ਰ ਆਉਂਦਾ ਹੈ। ਮੋਕਤ ਨਿਰਵਾਨ ਜਾਹੇ ਕੇ ਜਾਨਾ। ਹਾਂ, ਜਦੋਂ ਉਸ ਨੂੰ ਜਾਣ ਲਿਆ ਜਾਂਦਾ ਤਾਂ ਫਿਰ ਇਹੀ ਨਾਨਾ ਤਵ ਵਾਲਾ ਜਗਤ ਇੱਕ ਪਰਮਾਤਮਾ ਦਾ ਹੀ ਸਰੂਪ ਨਜ਼ਰ ਆਉਣ ਲੱਗ ਪੈਂਦਾ। ਫਿਰ ਦ੍ਰਿਸ਼ਟੀ ਬਣਦੀ ਹੈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਦੋਂ ਉਸ ਨੂੰ ਜਾਣ ਲਈਏ ਤੇ ਫਿਰ ਇਹ ਸਾਰਾ ਜਗਤ ਨਿਰਵਾਣ ਦਾ ਹੀ ਰੂਪ ਨਜ਼ਰ ਆਉਂਦਾ ਹੈ। ਅੱਖਰ ਅਖ ਹੈ ਅਗਾਧ ਅਪਾਰ। ਪਰਮਾਤਮਾ ਅੱਖਰਾਂ ਦਾ ਵਿਸ਼ਾ ਨਹੀਂ ਹੈ, ਉਹਨੂੰ ਅੱਖਰਾਂ ਵਿੱਚ ਵਰਣਨ ਨਹੀਂ ਕੀਤਾ ਜਾ ਸਕਦਾ। ਜਾਂ ਅੱਖਰ ਦਾ ਮਤਲਬ ਹੁੰਦਾ ਅਕਸ਼ਰ, ਅਕਸ਼ਰ ਦਾ ਮਤਲਬ ਹੁੰਦਾ ਜਿਹੜਾ ਨਾਸ਼ ਤੋਂ ਰਹਿਤ ਹੈ। ਪਰਮਾਤਮਾ ਦਾ ਨਾਮ ਉਹਨੂੰ ਕਹਿੰਦੇ ਨੇ ਅੱਖਰ, ਅੱਖਰ ਦਾ ਮਤਲਬ ਹੈ ਅਖਰ, ਜੋ ਨਾਸ਼ ਤੋਂ ਰਹਿਤ ਹੈ। ਅਕਹ ਜਿਹਦੇ ਬਾਰੇ ਕੁਝ ਕਿਹਾ ਨਾ ਜਾ ਸਕੇ, ਅਗਾਧ ਜੋ ਗਾਇਆ ਨਾ ਜਾ ਸਕੇ, ਅਪਾਰ ਜੋ ਪਾਰਾਵਾਰ ਤੋਂ ਰਹਿਤ ਹੈ। ਸਹਸਾਨਨ ਜਿਹ ਲਹਿ ਨਾ ਪਾਰ। ਸਹਸਾਨਨ ਕਹਿ
ਕਹਿੰਦੇ ਨੇ ਜਿਹੜਾ ਹਜ਼ਾਰ ਮੂੰਹ ਹੈ ਸ਼ੇਸ਼ ਨਾਗ ਵੀ ਜਿਸ ਦਾ ਪਾਰ ਵਾਰ ਨਹੀਂ ਜਾਣ ਸਕਦਾ, ਸ਼ੇਸ਼ ਨਾਗ ਵੀ ਜਿਸ ਦਾ ਪਾਰਾ ਵਾਰ ਨਹੀਂ ਜਾਣ ਸਕਦਾ। ਅਸੁਰ ਸੁਰਾ ਤ੍ਰਿਣ ਵਿਦ ਮੁਨ ਬ੍ਰਿੰਦ, ਰਾਖਸ਼ ਦੇਵਤੇ ਘਾਹ ਦੇ ਤਿਣਕੇ ਬ੍ਰਹਮਾ ਮੁਨੀ ਜਿੰਨੇ ਵੀ ਮੁਨੀ ਬ੍ਰਿੰਦ ਆਦਿਕ ਹਨ, ਭਨਤ ਪਰਾਵਰ ਪਰਮਾਨੰਦ, ਸਾਰੇ ਕਹਿੰਦੇ ਨੇ ਹੇ ਵਾਹਿਗੁਰੂ ਤੂੰ ਪਰਮ ਪਰਾਵਰ ਨਾਥ ਹੈ, ਤੂੰ ਪਰਮ ਆਨੰਦ ਹੈ। ਮਾਨ ਬੁੱਧ ਚਿੱਤ ਗੇਰਾ ਲਹਿਨਾ ਹੈ, ਜਿਸ ਤੱਕ ਨਾ ਸਾਡਾ ਮਨ ਪਹੁੰਚ ਸਕਦਾ ਹੈ, ਨਾ ਸਾਡਾ ਚਿੱਤ ਪਹੁੰਚ ਸਕਦਾ ਹੈ, ਨਾ ਸਾਡੀ ਬਾਣੀ ਜਿਸ ਤੱਕ ਪਹੁੰਚ ਸਕਦੀ ਹੈ। ਆਨ ਭਵ ਲਖ ਬੋਧਕ ਵਸ ਮਾਹੇ, ਜਿਹੜਾ ਕੇਵਲ ਅਨੁਭਵ ਕਰਕੇ ਜਾਣਿਆ ਜਾ ਸਕਦਾ ਹੈ, ਜਿਸ ਨੂੰ ਸਾਡੀ ਬੁੱਧੀ ਨਹੀਂ ਜਾਣ ਸਕਦੀ। ਜੇ ਬਾਣੀ ਕਰਕੇ ਆਪਣੇ ਜ਼ੁਬਾਨ ਤੋਂ ਸ਼ਬਦਾਂ ਕਰਕੇ ਵਰਣਨ ਕਰੀਏ ਤੇ ਸ਼ਬਦਾਂ ਦੇ ਵਿੱਚੋਂ ਵਰਣਨ ਕਰਕੇ ਵੀ ਉਹਨੂੰ ਨਹੀਂ ਕਿਹਾ ਜਾ ਸਕਦਾ, ਔਰ ਕੇਵਲ ਅਨੁਭਵ ਕਰਕੇ ਉਹਨੂੰ ਜਾਣਿਆ ਜਾ ਸਕਦਾ, ਜਿਹਦੇ ਬਾਰੇ ਗੁਰੂ ਕਲਗੀਧਰ ਜੀ ਕਹਿੰਦੇ ਨੇ ਅਨੁਭਵ ਪ੍ਰਕਾਸ਼, ਉਹ ਅਨੁਭਵ ਕਰਕੇ ਜਾਣਿਆ ਜਾ ਸਕਦਾ ਹੈ। ਤੁਤੇ ਪਦਾਰਥ ਗੁਰ ਇਤਨਾਮਾ, ਦੂਸਰਾ ਜਿਹੜਾ ਪਦਾਰਥ ਹੈ, ਪਹਿਲਾਂ ਵਾਹੇ ਦੀ ਵਿਆਖਿਆ ਹੋ ਗਈ ਹੈ, ਵਾਹੇ ਕਿਸ ਨੂੰ ਕਹਿੰਦੇ ਨੇ, ਦੱਸ ਆਏ ਨੇ ਵੀ ਜਿਸ ਨੂੰ ਮੁਨੀ ਬ੍ਰਹਮਾ ਆਦਿਕ ਸਾਰੇ ਪਰਮ ਪਰਾਵਰ ਨਾਥ ਕਹਿ ਕੇ ਪਰਮ ਆਨੰਦ ਕਹਿ ਕੇ ਸਲਾਉਂਦੇ ਨੇ ਉਹ ਵਾਹੇ। ਦੂਜਾ ਗੁਰੂ ਸ਼ਬਦ ਵਾਹੇ ਗੁਰੂ, ਜਿਹੜਾ ਗੁਰੂ ਪਦ ਹੈ ਉਹ ਜਿਹੜਾ ਹੈ ਉਹ ਵੀ ਸੁਣੋ, ਸ੍ਰਤ ਸਿਮਰਤ ਭਾਖੇ ਓ ਪਰਧਾਮਾ, ਹਾਂ ਸ਼ਰੁਤੀਆਂ ਵਿੱਚ ਸਿਮਰਤੀਆਂ ਵਿੱਚ ਵੀ ਇਸ ਪਦ ਦੀ ਵਿਆਖਿਆ ਕੀਤੀ ਗਈ, ਗੁਰੂ ਸ਼ਬਦ ਦੀ ਜਿਹੜੀ ਵਿਆਖਿਆ ਹੈ ਉਹ ਸ਼ਰੁਤੀਆਂ ਵਿੱਚ ਤੇ ਸਿਮਰਤੀਆਂ ਵਿੱਚ ਵੀ ਉਹਦੇ ਬਾਰੇ ਕਿਹਾ ਗਿਆ ਹੈ। ਸਮ ਆਵਰਨ ਜਗ ਮਹਿਕਾਉ, ਗੁਰੂ ਕਿਸ ਨੂੰ ਕਹਿੰਦੇ ਨੇ, ਜਿਸ ਵਰਗਾ ਜਗਤ ਵਿੱਚ ਕੋਈ ਦੂਜਾ ਨਹੀਂ ਹੈ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਉਹਨੂੰ ਗੁਰੂ ਕਹਿੰਦੇ, ਜਿਸ ਵਰਗਾ ਜਗਤ ਚ ਕੋਈ ਦੂਜਾ ਨਹੀਂ। ਜਗਤ ਗੁਰੂ ਪਾਤਸ਼ਾਹ ਕਹਿੰਦੇ, ਕਹਿੰਦੇ ਕਹਿ ਕਹੇ ਕਹਿ ਜਾਵ ਹੈ ਤੁਮ ਸਰ ਅਵਰ ਨਾ ਕੋਈ, ਜਿਸ ਵਰਗਾ ਕੋਈ ਦੂਜਾ ਨਹੀਂ ਹੈ ਉਹਨੂੰ ਕਹਿੰਦੇ ਨੇ ਗੁਰੂ। ਸੋ ਗੁਰਦੇਵ ਸਮਰੱਥ ਪ੍ਰਭ ਓ, ਉਹ ਗੁਰਦੇਵ ਹੈ ਔਰ ਸਰਬ ਕਲਾ ਕਰਕੇ ਸਮਰੱਥ ਹੈ, ਸਾਰੇ ਜਗਤ ਦਾ ਪ੍ਰਭੂ ਹੈ। ਜਿਹ ਪਾਏ ਕ੍ਰਿਤ ਕ੍ਰਿਤ ਰਿਖ ਜੋਗੇ, ਜਿਸ ਗੁਰੂ ਨੂੰ ਪ੍ਰਾਪਤ ਕਰਕੇ ਰਿਸ਼ੀ ਯੋਗੀ ਵੀ ਕਿਰਤਾਰਥ ਹੋ ਜਾਂਦੇ ਨੇ, ਕ੍ਰਿਤ ਕ੍ਰਿਤ ਹੋ ਜਾਂਦੇ ਨੇ, ਉਹਨਾਂ ਦਾ ਜੀਵਨ ਵੀ ਸਕਾਰਥਾ ਹੋ ਜਾਂਦਾ ਹੈ। ਬੋਹਰ ਨ ਹੋਏ ਭਰਮ ਭਵ ਭੋਗੇ, ਉਹ ਮੁੜ ਕੇ ਕਿਸੇ ਭਰਮ ਚ ਨਹੀਂ ਪੈਂਦੇ, ਨਾ ਹੀ ਸੰਸਾਰ ਦੇ ਵਿੱਚ ਜਨਮ ਲੈ ਕੇ ਜਨਮ ਭੋਗ ਭੋਗਦੇ ਹਨ। ਓ ਇਤ ਅੰਧਕਾਰ ਸ਼ਿਵ ਭਾਖਾ, ਖਾਲਸਾ ਜੀ ਸ਼ਿਵ ਚਰਤਾ ਦੇ ਵਿੱਚ ਜਿਹੜਾ ਗੋ ਸ਼ਬਦ ਦੀ ਅਰਥ ਕਹੇ ਗਏ ਨੇ, ਇਹਨਾਂ ਨੇ ਕਿਹਾ ਨਾ ਜੀ ਵੇਦਾਂ ਦੇ ਵਿੱਚ ਜਿਹੜੇ ਸ਼ਾਸਤਰ ਨੇ ਉਹਨਾਂ ਦੁਆਰਾ ਸਾਨੂੰ ਸਿੱਧ ਕਰਕੇ ਦੱਸੋ ਵੀ ਉਹਨਾਂ ਵਿੱਚ ਅਰਥ ਆਉਂਦੇ ਨੇ। ਤੇ ਭਾਈ ਸਾਹਿਬ ਕਹਿਣ ਲੱਗੇ ਵੀ ਜਿਹੜੀ ਸ਼ਿਵ ਚਰਤਾ ਜਿਹਨੂੰ ਕਹਿੰਦੇ ਹੈ ਉਹਦੇ ਵਿੱਚ ਗੋ ਸ਼ਬਦ ਦਾ ਜਿਹੜਾ ਅਰਥ ਕੀਤਾ ਗਿਆ ਹੈ ਅੰਧਕਾਰ ਹਨੇਰਾ, ਗੋ ਕਹਿੰਦੇ ਨੇ ਅੰਧਕਾਰ ਨੂੰ ਹਨੇਰੇ ਨੂੰ। ਰੰਗ ਚੈਤਨ ਵੇਦ ਮਤ ਸਾਖਾ, ਔਰ ਜਿਹੜਾ ਰੰਗ ਸ਼ਬਦ ਹੈ ਗੁਰੂ ਸ਼ਬਦ ਹੈ ਨਾ, ਗਉ ਦਾ ਨਾਮ ਹੈ ਅੰਧਕਾਰ ਤੇ ਰੰਗ, ਰੰਗ ਦਾ ਮਤਲਬ ਹੁੰਦਾ ਚੈਤਨਿਆ, ਜਿਹਨੂੰ ਵੇਦਾਂ ਦੇ ਵਿੱਚ ਵੇਦਾਂ ਦੇ ਮਤ ਦੀ ਸ਼ਾਖਾ ਪ੍ਰਮਾਣ ਦੇ ਕਰਕੇ ਕਿਹਾ ਗਿਆ। ਰੰਗ ਰਾ ਸ਼ਬਦ ਜਿਹੜਾ ਰੂ ਜਿਹਨੂੰ ਕਹਿੰਦੇ ਆ, ਇਹਦਾ ਮਤਲਬ ਹੈ ਚੇਤਨ, ਪਰਮਾਤਮਾ ਚੇਤਨ ਸਰੂਪ। ਗੋ ਨਾਮ ਅੰਧਕਾਰ ਦਾ ਤੇ ਰੰਗ ਨਾਮ ਹੈ ਚੇਤਨ ਦਾ, ਰਾ ਸ਼ਬਦ ਜਿਹੜਾ ਇਹ ਚੇਤਨ ਚੇਤਨ ਦਾ ਵਾਚਕ ਹੈ ਕਿ ਪਰਮਾਤਮਾ ਜੜ ਨਹੀਂ ਚੇਤਨ ਹੈ, ਉਹ ਸਾਡੀਆਂ ਸੁਣਦਾ ਵੀ ਹੈ, ਉਹ ਸਾਨੂੰ ਵੇਖਦਾ ਵੀ ਹੈ, ਇਸ ਕਰਕੇ ਉਹ ਚੇਤਨ ਹੈ, ਸੁਣਦਾ ਵੇਖਦਾ ਨਾ। ਪੱਥਰ ਦੀਆਂ ਮੂਰਤੀਆਂ ਨਾ ਸੁਣਦੀਆਂ ਨੇ, ਨਾ ਵੇਖਦੀਆਂ ਨੇ, ਨਾ ਬੋਲਦੀਆਂ ਨੇ, ਪਰ ਉਹ ਪਰਮਾਤਮਾ ਤਾਂ ਬੋਲਦਾ ਵੀ ਹੈ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇ, ਇਹ ਜੋ ਕੁਝ ਬੋਲ ਰਹੇ ਨੇ ਉਹੀ ਤਾਂ ਬੋਲ ਰਿਹਾ, ਉਹ ਸੁਣਦਾ ਵੀ ਹੈ, ਉਹ ਵੇਖਦਾ ਵੀ ਹੈ। ਇਸ ਕਰਕੇ ਰੂਹ ਸ਼ਬਦ ਜਿਹੜਾ ਹੈ ਜਿਹਨੂੰ ਰੰਗ ਕਿਹਾ, ਉਹਦਾ ਮਤਲਬ ਹੈ ਉਹ ਪਰਮਾਤਮਾ
ਆਤਮਾ ਚੇਤਨਿਆ ਸਰੂਪ ਹੈ ਔਰ ਇਹ ਅਰਥ ਵੇਦਾਂ ਵਿੱਚ ਕੀਤੇ ਗਏ ਹਨ। ਵਿਦਿਆ ਮੂਲ ਯੋਗ ਅਵਸਾਨੇ, ਜੋ ਦੁਨੀਆਂ ਦੇ ਸਾਰੇ ਗਿਆਨ ਦਾ ਮੂਲ ਹੈ ਉਹਨੂੰ ਰੰਗ ਕਹਿੰਦੇ ਨੇ। ਦੁਨੀਆਂ ਦਾ ਜਿੰਨਾ ਵੀ ਗਿਆਨ ਹੈ ਉਸ ਗਿਆਨ ਦਾ ਮੂਲ ਜੋ ਹੈ, ਜਿੱਥੋਂ ਸਾਰਾ ਗਿਆਨ ਪੈਦਾ ਹੁੰਦਾ ਉਹਨੂੰ ਕਹਿੰਦੇ ਨੇ ਰੰਗ, ਰੂਹ। ਰੂਹ ਤੋਂ ਸਾਰਾ ਗਿਆਨ ਪੈਦਾ ਹੁੰਦਾ ਕਿਉਂਕਿ ਉਹੀ ਪ੍ਰਕਾਸ਼ ਕਰਦਾ ਨਾ ਗਿਆਨ ਦਾ। ਤੇ ਰੂਹ ਜਿਹੜਾ ਸਾਰੀ ਵਿਦਿਆ ਦਾ ਮੂਲ, ਸਾਰੇ ਗਿਆਨ ਦਾ ਮੂਲ, ਯੋਗ ਅਵਸਾਨੀ, ਜਿਹੜਾ ਯੋਗ ਦੀ ਹੱਦ ਹੈ। ਅਵਸਾਨੀ ਕਹਿੰਦੇ ਨੇ ਹੱਦ ਨੂੰ, ਜਿਹੜਾ ਯੋਗ ਦੀ ਵੀ ਹੱਦ ਹੈ। ਆਹੇ ਸਮਾਵਤ ਮੁਨਵਰ ਗਿਆਨੇ, ਉਸੇ ਰੂਹ ਵਿੱਚ ਮੁਨੀ, ਗਿਆਨੀ, ਵੱਡੇ ਵੱਡੇ ਸਾਧਕ ਉਸੇ ਵਿੱਚ ਜਾ ਕੇ ਸਮਾ ਜਾਂਦੇ ਹਨ। ਉਹਦੀ ਸਾਧਨਾ ਕਰਦਿਆਂ ਉਸੇ ਵਿੱਚ ਹੀ ਸਮਾ ਜਾਂਦੇ ਹਨ। ਸੂਨ ਵਾਦ ਸੂਨ ਹੈ ਜਿਹੇ ਗਾਵ, ਆਹ ਜਿਹੜੇ ਸ਼ੁਨਿਆਵਾਦੀ ਨੇ, ਸ਼ੁਨਿਆਵਾਦੀ ਕਿਹੜੇ ਨਾ, ਬੋਧ ਮਤ ਵਾਲੇ, ਇਹਨਾਂ ਨੂੰ ਸ਼ੁਨਿਆਵਾਦੀ, ਕਿਉਂਕਿ ਇਹਨਾਂ ਦਾ ਇੱਕੋ ਸਿਧਾਂਤ ਹੈ ਸ਼ੁਨਿਆ। ਇੱਥੇ ਉੱਥੋਂ ਜਾ ਕੇ ਫਿਰ ਕਹਿੰਦੇ ਜੀ ਅੱਗੇ ਕੁਝ ਵੀ ਨਹੀਂ। ਜਿਸ ਨੂੰ ਸ਼ੁਨਿਆਵਾਦੀ ਬੋਧ ਮਤ ਵਾਲੇ ਸ਼ੁਨਿਆ ਕਹਿੰਦੇ ਨੇ, ਉਹੀ ਅਸਲ ਵਿੱਚ ਰੂਹ ਹੈ, ਪ੍ਰਕਾਸ਼ ਕਰਨ ਵਾਲਾ ਪਰਮਾਤਮਾ ਹੈ। ਪ੍ਰਹਵਾਦ ਜਿਹੇ ਬ੍ਰਹਮ ਬਤਾਵ, ਜਿਹੜੇ ਬ੍ਰਹਮਵਾਦ ਵਾਲੇ ਨੇ, ਬ੍ਰਹਮਾ ਨੂੰ ਮੰਨਣ ਵਾਲੇ, ਜੋ ਬ੍ਰਹਮ ਜਿਸ ਨੂੰ ਕਹਿੰਦੇ ਹਨ, ਉਹ ਰੂਹ ਹੀ ਹੈ ਗੁਰੂ। ਇੱਥੇ ਰੂਹ ਦੀ ਵਿਆਖਿਆ ਚੱਲ ਰਹੀ ਹੈ ਵੀ ਰੂਹ ਕਿਹਨੂੰ ਕਹਿੰਦੇ ਆ। ਕਹਿੰਦੇ ਜਿਹਨੂੰ ਬ੍ਰਹਮਵਾਦੀ, ਇਹ ਮਤ ਨੇ ਦੁਨੀਆਂ ਦੇ ਹਿੰਦੁਸਤਾਨ ਦੇ, ਜਿਹਨੂੰ ਬ੍ਰਹਮਵਾਦੀ ਬ੍ਰਹਮ ਦੱਸਦੇ ਨੇ, ਉਹੀ ਅਸਲ ਵਿੱਚ ਰੂਹ ਹੈ। ਕਾਲ ਮਤੇ ਜਿਹੇ ਕਾਲ ਪ੍ਰਮਾਣਾ, ਖਾਲਸਾ ਜੀ ਇੱਕ ਕਾਲ ਮਤ ਹੈ ਹਿੰਦੁਸਤਾਨ ਵਿੱਚ, ਉਹ ਕਾਲ ਨੂੰ ਸਭ ਕੁਝ ਮੰਨਦੇ ਹੈ। ਉਹ ਜਿਹੜੇ ਕਾਲ ਮਤ ਵਾਲੇ ਨੇ ਉਹਨੂੰ ਕਾਲ ਕਰਕੇ ਮੰਨਦੇ ਨੇ, ਜਿਹਨੂੰ ਰੱਬ ਨੂੰ, ਰੂਹ ਵੀ ਉਹੀ ਕਾਲ ਹੀ ਹੈ ਜਿਹੜਾ ਸਾਰੇ ਜਗਤ ਨੂੰ ਪੱਖ ਜਾਂਦਾ ਹੈ, ਸਾਰੇ ਜਗਤ ਨੂੰ ਖਾ ਜਾਣ ਵਾਲਾ ਹੈ, ਉਹ ਕਾਲ ਰੂਪ ਪਰਮਾਤਮਾ ਹੀ ਹੈ। ਇੱਕ ਨਾਨਾ ਮਤ ਹੈ ਸੰਸਾਰ ਦੇ ਵਿੱਚ, ਹਿੰਦੁਸਤਾਨ ਵਿੱਚ ਨਾਨਾ ਮਤੀ। ਉਹ ਜਿਹੜਾ ਨਾਨਾ ਮਤ ਹੈ ਉਹਨੂੰ, ਜੋ ਪਰਮਾਤਮਾ ਨੂੰ ਨਾਨਾ ਕਰਕੇ ਮੰਨਦੇ ਨੇ ਵੀ ਉਹ ਸਾਰਿਆਂ 'ਚ ਵੱਖਰਾ ਵੱਖਰਾ ਵੱਸਦਾ, ਕਹਿ ਦਿਓ ਜਿਹਨੂੰ ਸਭ ਨੂੰ ਵਿੱਚ ਵੱਖਰਾ ਵੱਖਰਾ ਕਰਕੇ ਵੇਖਦੇ ਨੇ, ਉਹ ਵੀ ਉਹ ਰੂਹ ਹੀ ਹੈ, ਪਰਮਾਤਮਾ ਹੀ ਹੈ, ਉਸੇ ਨੂੰ ਰੂਹ ਕਿਹਾ ਹੈ। ਸਗੁਣ ਜਾਹੇ ਨਾਰਾਇਣ ਕਹੇ, ਜਿਹੜੇ ਸਰਗੁਣਵਾਦੀ ਨੇ, ਪਰਮਾਤਮਾ ਦੇ ਸਰਗੁਣ ਦੀ ਉਪਾਸ਼ਨਾ ਕਰਦੇ ਨੇ, ਉਹ ਨਾਰਾਇਣ ਕਹਿੰਦੇ ਨੇ ਜਿਸ ਨੂੰ। ਕਰਮ ਬ੍ਰਿੰਦ ਕਰ ਜਾਂ ਪਦ ਲਹੇ, ਉਹ ਅਨੇਕ ਪ੍ਰਕਾਰ ਦੇ ਕਰਮ ਕਾਂਡ ਕਰਕੇ ਉਸ ਪਦਵੀ ਨੂੰ ਪ੍ਰਾਪਤ ਕਰਦੇ ਹਨ। ਲੱਖ ਰੂਪ ਵਚਾਰਥ ਜਾਸ ਕਹੇ, ਉਹੀ ਰੂਹ ਹੈ ਪਰਮਾਤਮਾ, ਸਰਗੁਣ ਰੂਪ ਵੀ ਉਹੀ ਹੈ, ਨਿਰਗੁਣ ਰੂਪ ਵੀ ਉਹੀ ਹੈ, ਇਹ ਰੂਹ ਦੀ ਵਿਆਖਿਆ ਚੱਲ ਰਹੀ। ਫਿਰ ਲੱਖ ਰੂਪ ਵਾਚਿਆਰਥ ਜਾਸ ਕਹਿ, ਖਾਲਸਾ ਜੀ ਇੱਕ ਹੁੰਦਾ ਨੇ ਲੱਖਿਆ ਅਰਥ ਹੁੰਦਾ, ਇੱਕ ਵਾਚਿਆਰਥ ਹੁੰਦਾ, ਅੱਗੇ ਸਪਸ਼ਟ ਹੁੰਦਾ। ਆਵਰਨ ਪਾਵਨ ਰਹਿਤ ਜਾਸ ਲਹਿ, ਪਰਮਾਤਮਾ ਦਾ ਜਿਹੜਾ ਨਾਮ ਹੈ ਨਾ ਵਾਹਿਗੁਰੂ, ਭਾਈ ਗੁਰਦਾਸ ਜੀ ਕਹਿੰਦੇ ਨੇ ਜਦੋਂ ਇਹਦਾ ਵਾਚਿਆਰਥ ਕੀਤਾ ਜਾਂਦਾ, ਲੱਖਿਆ ਅਰਥ ਕੀਤਾ ਜਾਂਦਾ, ਤਾਂ ਉਸ ਵੇਲੇ ਵਾਹਿਗੁਰੂ ਸ਼ਬਦ ਤੇ ਤਤ ਅਵੰਗ ਅਸੀਂ ਸ਼ਬਦ ਦੇ ਕੋਈ ਅਰਥ ਹੋ ਜਾਂਦੇ ਨੇ। ਹਾਂਜੀ, ਤਤਵ ਮਸੀ ਵੇਦਾਰਥ ਪ੍ਰਮਾਣਤ, ਵੇਦਾਂ ਦੇ ਵਿੱਚ ਜਿਹੜਾ ਚਾਰ ਮਹਾਂਵਾਕਾਂ ਵਿੱਚੋਂ ਇੱਕ ਮਹਾਂਵਾਕ ਹੈ ਤਤਵ ਮਸੀ, ਜਿਹਨੂੰ ਤਤ ਅਵੰਗ ਅਸੀਂ ਕਹਿ ਦਿੰਦੇ ਨੇ, ਇਹਦਾ ਅਰਥ ਉਹ ਕਰਦੇ ਨੇ। ਵਾਚਿਆ ਅਰਥ ਇਹਦਾ ਹੁੰਦਾ, ਦੋ ਪ੍ਰਕਾਰ ਦੇ ਅਰਥ ਹੁੰਦੇ, ਇੱਕ ਵਾਚਿਆ ਅਰਥ, ਇੱਕ ਲੱਖਿਆ ਅਰਥ। ਤਤ ਅਵੰਗ ਅਸੀਂ, ਤੂੰ ਵਹਿ ਹੈ, ਯਾਨੀ ਕਿ ਤੂੰ ਬ੍ਰਹਮ ਹੈ, ਇਹ ਤਾਂ ਹੋ ਗਿਆ ਵਾਚਿਆ ਅਰਥ। ਹੁਣ ਕੋਈ ਸਵਾਲ ਕਰੇ ਵੀ ਜੀਵ ਤਾਂ ਵਿਚਾਰਾ ਅਲਪੱਗ ਹੈ, ਪਰਮਾਤਮਾ ਸਰਬੱਗ ਹੈ, ਜੀਵ ਔਗੁਣਾਂ ਦਾ ਭਰਿਆ, ਪਰਮਾਤਮਾ ਸਮਸਤ ਗੁਣਾਂ ਦੇ ਸਹਿਤ ਹੈ, ਜੀਵ ਪਰਛਿੰਨ ਹੈ, ਪਰਮਾਤਮਾ ਸਰਬ ਥਾਵਾਂ 'ਤੇ ਵਿਆਪਕ ਹੈ, ਇਹ ਪਰਮਾਤਮਾ ਕਿਵੇਂ ਹੋ ਸਕਦਾ? ਵਾਚਿਆ ਅਰਥ ਕਰਕੇ ਮੇਲ ਨਹੀਂ ਹੋਵੇਗਾ, ਜੀਵ ਤੇ ਈਸ਼ਵਰ ਦੀ, ਪਰਮਾਤਮਾ ਦੀ ਅਭੇਦਤਾ ਨਹੀਂ ਹੋਵੇਗੀ, ਕਿਉਂਕਿ ਜੀਵ ਅਲਪੱਗ ਹੈ, ਜੀਵ ਇੱਕ ਜਗ੍ਹਾ ਤੇ ਰਹਿੰਦਾ, ਪਰਮਾਤਮਾ ਸਾਰੀਆਂ ਥਾਵਾਂ ਤੇ ਰਹਿੰਦਾ, ਫਿਰ ਜੀਵ ਰੱਬ ਕਿਵੇਂ ਹੋ ਗਿਆ? ਵਾਚਿਆ ਅਰਥ ਕਰਕੇ ਪਰਮਾਤਮਾ ਦਾ ਲਕਸ਼ਣ ਫਿਰ ਸਿੱਧ ਨਹੀਂ ਹੁੰਦਾ। ਉੱਥੇ ਫਿਰ ਲੱਖਿਆ ਅਰਥ ਕੀਤਾ ਜਾਂਦਾ ਕਿ ਜੀਵ ਦਾ ਇੱਕ ਦੇਸੀ ਹੋਣਾ ਵੀ ਇੱਕ ਜਗ੍ਹਾ ਤੇ ਰਹਿੰਦਾ ਤੇ ਪਰਮਾਤਮਾ ਦਾ ਵਿਆਪਕ ਪੁਣਾ, ਜੀਵ ਦਾ ਅਵਛਿੰਨ ਪੁਣਾ ਤੇ ਪਰਮਾਤਮਾ ਦਾ
ਵਿਆਪਕਪੁਣਾ, ਜੀਵ ਦਾ ਅਲਪੱਗਪੁਣਾ ਤੇ ਪ੍ਰਮਾਤਮਾ ਦਾ ਜੋ ਸਰਬੱਗਪੁਣਾ, ਉਸ ਗੁਣ ਔਗੁਣਾਂ ਨੂੰ ਛੱਡ ਕੇ ਅੰਦਰ ਜਿਹੜੀ ਜੋਤ ਹੈ ਜੀਵ ਦੇ, ਉਹ ਪ੍ਰਮਾਤਮਾ ਦੀ ਹੀ ਹੈ। ਉੱਥੋਂ ਫਿਰ ਲੱਖਿਆ ਅਰਥ ਕਰਕੇ ਸਿੱਧ ਕੀਤਾ ਜਾਂਦਾ ਕਿ ਇਹ ਜੀਵ ਪ੍ਰਮਾਤਮਾ ਦਾ ਹੀ ਰੂਪ ਹੈ। ਲੱਖਿਆ ਅਰਥ ਕਰਕੇ ਇੱਕ ਹੋ ਜਾਏਗਾ। ਜਿਵੇਂ ਮੈਂ ਉਦਾਹਰਣ ਦੇ ਦਿਆਂ, ਜੋ ਵੇਦਾਂ ਵਿੱਚ ਵਿਦਾਂਤ ਵਿੱਚ ਸਾਨੂੰ ਪੜ੍ਹਾਈ ਗਈ ਸੀ, ਵਿਚਾਰ ਸਾਗਰ ਗ੍ਰੰਥ ਜਦੋਂ ਪੜ੍ਹਦੇ ਸੀ ਆਪਣੇ ਉਸਤਾਦ ਜੀ ਪਾਸ, ਉਹਨਾਂ ਸਮਝਾਇਆ ਸੀ। ਉਦਾਹਰਣ ਦੇ ਕੇ ਇੱਕ ਬੰਦਾ, ਮੰਨ ਲਓ ਸ੍ਰੀ ਅੰਮ੍ਰਿਤਸਰ ਸਾਹਿਬ ਸਾਨੂੰ ਮਿਲਿਆ, ਉਦੋਂ ਗਰਮੀਆਂ ਦੇ ਦਿਨ ਮਿਲਿਆ ਵੀ 10 ਸਾਲ ਪਹਿਲਾਂ। ਅੱਜ ਮੁੜ ਕੇ ਸਾਨੂੰ ਅੱਜ ਦੇ ਦਿਨ ਪਟਿਆਲੇ ਮਿਲਦਾ। ਜਦੋਂ ਮਿਲਿਆ ਸੀ ਉਦੋਂ ਗਰਮੀਆਂ ਸੀ, ਉਦੋਂ ਪਤਲੇ ਜਿਹੇ ਕੱਪੜੇ ਪਾਏ ਸੀ। ਅੱਜ ਮਿਲਿਆ, ਹੁਣ ਸਰਦੀਆਂ ਦਾ ਮੌਸਮ ਹੈ, ਸ਼ਹਿਰ ਵੀ ਪਟਿਆਲਾ ਹੈ, ਕੱਪੜੇ ਵੀ ਮੋਟੇ ਪਾਏ ਹੋਏ ਨੇ। ਜਦੋਂ 10 ਸਾਲ ਪਹਿਲਾਂ ਮਿਲਿਆ ਸੀ ਦਾੜੀ ਕਾਲੀ ਸੀ, ਹੁਣ ਮਿਲਿਆ ਤੇ ਦਾੜੇ ਵਿੱਚ ਕੇਸ ਵੀ ਥੋੜੇ ਜਿਹੇ ਚਿੱਟੇ ਆ ਗਏ ਨੇ, ਜੇ ਰੰਗਦਾ ਨਾ ਹੋਇਆ ਤਾਂ। ਉਹ ਕੇਸ ਵੀ ਚਿੱਟੇ ਨੇ। ਹੁਣ ਜੇ ਜਗ੍ਹਾ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਤੇ ਪਟਿਆਲੇ ਵਿੱਚ 250 ਕਿਲੋਮੀਟਰ ਦਾ ਪੰਧ ਫਰਕ ਹੈ, ਮੌਸਮ ਦੇ ਵਿੱਚ ਵੀ ਫਰਕ ਹੈ। ਸਮਾਂ ਜਦੋਂ ਉਦੋਂ ਮਿਲਿਆ ਸੀ ਸਵੇਰ ਦੇ ਟਾਈਮ ਮਿਲਿਆ ਸੀ, ਹੁਣ ਸ਼ਾਮ ਦੇ ਟਾਈਮ ਮਿਲਿਆ, ਉਦੋਂ ਫਿਰ ਭੇਦ ਨਹੀਂ ਹੋਵੇਗਾ, ਉਦੋਂ ਫਿਰ ਵੱਖਰੇਵਾਂ ਹੋ ਜਾਏਗਾ। ਪਰ ਜਦੋਂ ਅਸੀਂ ਕਹਿੰਦੇ ਹਾਂ ਵੀ ਬੰਦਾ ਉਹੀ ਹੈ, ਉਦੋਂ ਏਕਤਾ ਹੋ ਜਾਂਦੀ ਹੈ। ਉਦੋਂ ਜਦੋਂ ਪਟਿਆਲਾ ਸ਼ਹਿਰ ਛੱਡ ਦਿਓ, ਅੰਮ੍ਰਿਤਸਰ ਛੱਡ ਦਿਓ, ਵੀ ਬੰਦਾ ਤਾਂ ਉਹੀ ਹੈ ਨਾ। ਮੌਸਮ ਜਿਹੜਾ ਮਰਜ਼ੀ ਸੀ, ਰੁੱਤ ਜਿਹੜੀ ਮਰਜ਼ੀ ਸੀ, ਸਮਾਂ ਜਿਹੜਾ ਮਰਜ਼ੀ ਸੀ, ਸ਼ਹਿਰ ਜਿਹੜਾ ਮਰਜ਼ੀ ਸੀ, ਪਰ ਬੰਦਾ ਉਹੀ ਹੈ। ਇਹਨੂੰ ਕਹਿੰਦੇ ਨੇ ਲੱਖਿਆ ਅਰਥ। ਜਦੋਂ ਜੀਵ ਤੇ ਈਸ਼ਵਰ ਦੀ ਅਭੇਦਤਾ ਕੀਤੀ ਜਾਂਦੀ ਹੈ, ਉਦੋਂ ਏਦਾਂ ਹੀ ਕੀਤੀ ਜਾਂਦੀ, ਜੀਵ ਦਾ ਅਲਪੱਗਪੁਣਾ ਛੱਡ ਕੇ, ਈਸ਼ਵਰ ਦਾ ਸਰਬੱਗਪੁਣਾ ਛੱਡ ਕੇ, ਵੀ ਇਹ ਜੀਵ ਹੈ ਤਾਂ ਪਰਮਾਤਮਾ ਦੀ ਅੰਸ਼, ਕਿਉਂਕਿ ਪਰਮਾਤਮਾ ਦੀ ਹੀ ਜੋਤ ਇਹਦੇ ਵਿੱਚ ਹੈ ਨਾ। ਕਹੇ ਕਬੀਰ ਤੂੰ ਰਾਮ ਕੀ ਅੰਸ਼, ਇਹਨੂੰ ਲੱਖਿਆ ਅਰਥ। ਇੱਦਾਂ ਤਤ ਤਵੰਗ 80 ਦੇ ਲੱਖਿਆ ਅਰਥ ਕੀਤੇ ਜਾਂਦੇ ਨੇ। ਇਹ ਵਿਆਖਿਆ ਬੜੇ ਵਿਸਥਾਰ ਨਾਲ ਕੀਤੀ ਜਾਂਦੀ ਹੈ ਕਿ ਤੂੰ ਪਰਮਾਤਮਾ ਦੀ ਅੰਸ਼ ਹੈ, ਪਰ ਉਦੋਂ ਉਹਦੇ ਗੁਣ ਔਗਣ ਜਿਹੜੇ ਨੇ ਛੱਡਣੇ ਪੈਂਦੇ ਨੇ ਈਸ਼ਵਰ ਦੇ ਤੇ ਜੀਵ ਦੇ। ਇੱਦਾਂ ਜਿਹੜਾ ਤਤ ਅਵੰਗ 80 ਹੈ, ਇਹਦੇ ਲੱਖਿਆ ਅਰਥ ਤੇ ਵਾਚਿਆ ਅਰਥ ਕਰਕੇ ਜਦੋਂ ਭੇਦ ਹੁੰਦਾ, ਜਿਹੜਾ ਲੱਖਿਆ ਅਰਥ ਹੈ ਤੇ ਵਾਹਿਗੁਰੂ ਸ਼ਬਦ ਦਾ ਜਿਹੜਾ ਲੱਖਿਆ ਅਰਥ ਹੈ, ਦੋਨਾਂ ਦਾ ਇੱਕੋ ਹੀ ਹੈ। ਵਾਹਿਗੁਰੂ ਦਾ ਵੀ ਇਹੀ ਮਤਲਬ ਹੈ ਕਿ ਸਭ ਵਿੱਚ ਪਰਮਾਤਮਾ ਦੀ, ਵਾਹਿਗੁਰੂ ਦੀ ਹੀ ਜੋਤ ਬਿਰਾਜਮਾਨ ਹੈ। ਤੇ ਤਤ ਅਵੰਗ 80 ਦਾ ਵੀ ਲੱਖਿਆ ਅਰਥ ਇਹੀ ਹੈ ਕਿ ਸਭ ਵਿੱਚ ਪਰਮਾਤਮਾ ਦੀ ਹੀ ਜੋਤ ਬਿਰਾਜਮਾਨ ਹੈ। ਯਾਨੀ ਕਿ ਸ਼ਬਦ ਉਹ ਵੇਦਾਂ ਦਾ ਸ਼ਬਦ ਹੈ ਤਤ ਅਵੰਗ 80, ਵਾਹਿਗੁਰੂ ਸ਼ਬਦ ਜਿਹੜਾ ਗੁਰੂ ਨਾਨਕ ਸਾਹਿਬ ਦੇ ਹਿਰਦੇ ਚ ਉਤਪੰਨ ਹੋਇਆ, ਜੋ ਉਹਨਾਂ ਨੂੰ ਅਕਾਲ ਪੁਰਖ ਦੇ ਘਰੋਂ ਮਿਲਿਆ, ਉਹਦਾ ਅਰਥ ਵੀ ਇਹੀ ਹੈ ਕਿ ਵਾਹਿਗੁਰੂ ਦੀ ਜੋਤ ਸਭ ਦੇ ਵਿੱਚ ਬਿਰਾਜਮਾਨ ਹੈ। ਇਹ ਵਾਹਿਗੁਰੂ ਦਾ ਵਿਆਪਕ ਅਰਥ ਹੈ ਭਾਈ ਗੁਰਦਾਸ ਜੀ ਕਰ ਰਹੇ ਨੇ ਕਿ ਵਾਹਿਗੁਰੂ ਸ਼ਬਦ ਦਾ ਵੀ ਅਰਥ ਇਹੀ ਹੈ। ਇਹ ਨਹੀਂ ਕਿ ਵਾਹਿਗੁਰੂ ਸ਼ਬਦ ਜਿਹੜਾ ਉਹ ਭੇਦ ਪੈਦਾ ਕਰਦਾ ਹੈ, ਵੱਖਰੇਵਾਂ ਪੈਦਾ ਕਰਦਾ ਹੈ। ਭਾਈ ਸਾਹਿਬ ਕਹਿੰਦੇ ਵਾਹਿਗੁਰੂ ਸ਼ਬਦ ਵੀ ਇਹੀ ਕਹਿੰਦਾ ਹੈ, ਜਦੋਂ ਉਹਦੇ ਲੱਖਿਆ ਅਰਥ ਕੀਤੇ ਜਾਂਦੇ ਨੇ ਵਾਹਿਗੁਰੂ ਸ਼ਬਦ ਦੇ, ਉਦੋਂ ਇਹੀ ਅਰਥ ਕੀਤੇ ਜਾਂਦੇ ਨੇ ਕਿ ਵਾਹਿਗੁਰੂ ਹੀ ਸਭ ਵਿੱਚ ਬਿਰਾਜਮਾਨ ਹੈ। ਗੁਰਸਿੱਖ ਇਹੀ ਜਾਣ ਕੇ ਜਪਦੇ ਨੇ, ਜਦੋਂ ਕਹਿੰਦੇ ਨੇ ਨਾ ਆਪਣੀ ਰਸਨਾ ਤੋਂ ਸਤਨਾਮ, ਉਦੋਂ ਇਹ ਜਾਣ ਕੇ ਜਪਦੇ ਨੇ ਕਿ ਪਰਮਾਤਮਾ ਵਾਹਿਗੁਰੂ ਸਭ ਵਿੱਚ ਬਿਰਾਜਮਾਨ ਹੈ। ਇਹ ਜਾਣ ਕੇ ਜਪਦੇ ਨੇ ਜਲੇ ਹਰੀ ਥਲੇ ਹਰੀ, ਇਹਾਂ ਹਰੀ ਉਹਾਂ ਹਰੀ, ਜਿਮੀ ਹਰੀ ਜਮਾ ਹਰੀ, ਵਕੀ ਹਰੀ ਮਕਾ ਹਰੀ, ਜਲਸ ਤੋਂ ਹੀ ਥਲਸ ਤੋਂ ਹੀ, ਨਦਸ ਤੋਂ ਹੀ ਨਦਿਸ ਤੋਂ ਹੀ, ਬ੍ਰਿਛਸ ਤੋਂ ਹੀ ਪਤਸ ਤੋਂ ਹੀ, ਗੁਫਸ ਤੋਂ ਹੀ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਇਹ ਜਾਣ ਕੇ ਜਪਦੇ ਨੇ। ਇਸ ਕਰਕੇ ਜਿਹੜਾ ਵਾਹਿਗੁਰੂ ਸ਼ਬਦ ਹੈ, ਇਹ ਵੀ ਤਤ ਅਵੰਗ 80 ਦੇ ਨਾਲ ਹੀ ਲੱਖਿਆ ਅਰਥ ਕਰਕੇ ਇੱਕ ਹੀ ਹੋ ਜਾਂਦਾ ਹੈ। ਵਾਹਿਗੁਰੂ ਸੋ ਸ੍ਰੀ ਗੁਰ ਠਾਨਤ, ਜਿਵੇਂ ਵੇਦਾਂ ਵਿੱਚ ਤਤ ਅਵੰਗ 80 ਵੇਰਾਰਥ ਪ੍ਰਮਾਣ ਕੀਤਾ ਜਾਂਦਾ, ਇੱਦਾਂ ਗੁਰੂ ਸਾਹਿਬ ਜੀ ਨੇ ਵਾਹਿਗੁਰੂ ਸ਼ਬਦ ਆਪਣੀ ਰਸਨਾ ਤੋਂ ਉਚਾਰਨ ਕੀਤਾ ਹੈ। ਵਾਹਿਗੁਰੂ ਸ਼ਬਦ ਜਪਣ ਵਾਲੇ ਗੁਰਮੁਖ ਬ੍ਰਹਮ ਨੂੰ ਇੱਕ ਕਰਕੇ ਜਾਣਦੇ ਨੇ, ਅਨੇਕ ਰੂਪ ਕਰਕੇ ਨਹੀਂ ਵੇਖਦੇ। ਇੱਕ ਦਸ ਰੁਦਰ ਦਸੋ ਹਰ ਜਾਣਤ, ਜਿਹੜੇ 11 ਰੁਦਰ ਨੇ ਜਾਂ ਜਿਹੜੇ ਹੋਰ 10 ਸੰਕੇਤਕ 10 ਦਿਸ਼ਾ ਪਾਲ ਹਨ, ਆਵ ਵਿਦ ਪ੍ਰਣ ਵਿਸ਼ਵ ਕ੍ਰਿਤ ਕਾਰਨ, ਜਿਹੜੇ 9 ਬ੍ਰਹਮਾ ਮੰਨੇ ਜਾਂਦੇ ਨੇ,
ਉਹ ਸਾਰੇ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਸੇ ਦੀ ਅਰਾਧਨਾ ਕਰਦੇ ਹਨ। ਚਤਰ ਵਰਗ ਦਾ ਭਵਜਨ ਤਾਰਨ, ਇਹ ਵਾਹਿਗੁਰੂ ਸ਼ਬਦ ਚਾਰ ਪਦਾਰਥਾਂ ਦਾ ਦਾਤਾ ਹੈ। ਚਤਰ ਵਰਗ, ਇਹ ਜਿਹੜੇ ਚਾਰ ਅੱਖਰ ਨੇ, ਇਹ ਚਾਰ ਫਲਾਂ ਦੇ ਦਾਤੇ ਨੇ। ਭਵਜਨ ਤਾਰਨ, ਇਹ ਸੰਸਾਰ ਸਮੁੰਦਰ ਤੋਂ ਜੀਵਾਂ ਨੂੰ ਤਾਰਨ ਵਾਲੇ ਹਨ। ਸੁਰ ਤਰ ਸਿਮਰਨ ਕੋ ਸੁਖ ਦਾਤਾ, ਖਾਲਸਾ ਜੀ ਜਿਹੜੇ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਦੇ, ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਪੰਡਤਾਂ ਨੂੰ ਜਿਹੜੇ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਦੇ ਨੇ, ਜਿਵੇਂ ਸੁਰ ਤਰ ਹੁੰਦਾ ਨਾ ਕਲਪ ਬ੍ਰਿਛ, ਕਲਪ ਬ੍ਰਿਛ ਸਾਰੇ ਫਲ ਦਿੰਦਾ, ਜਿਹੜਾ ਫਲ ਵੀ ਮੰਗ ਲਓ, ਏਦਾਂ ਵਾਹਿਗੁਰੂ ਸ਼ਬਦ ਦਾ ਸਿਮਰਨ ਕਰਨ ਵਾਲਿਆਂ ਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਇਹ ਵਾਹਿਗੁਰੂ ਸਭ ਨੂੰ ਸੁੱਖ ਦੇਣ ਵਾਲਾ ਸੁੱਖ ਦਾਤਾ ਹੈ। ਸੁਰ ਤਰ ਸਿਮਰਨ ਕੋ ਸੁੱਖ ਦਾਤਾ, ਇਹਦਾ ਸਿਮਰਨ ਕੀਤਿਆਂ ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਚਿੰਤਾ ਮਨ ਚਿੰਤਤ ਹਰ ਗਿਆਤਾ, ਇਹ ਚਿੰਤਾ ਮਣੀ ਦੇ ਸਮਾਨ, ਜਿਵੇਂ ਚਿੰਤਾ ਮਣੀ ਕੋਲ ਜਿਹੜੀ ਚਿਤਪਨੀ ਕਰੀਏ ਪੂਰੀ ਹੋ ਜਾਂਦੀ ਹੈ, ਏਦਾਂ ਵਾਹਿਗੁਰੂ ਵੀ ਚਿੰਤਾ ਮਣੀਆਂ ਨੂੰ ਪੂਰਨ ਕਰਨ ਵਾਲਾ ਹੈ, ਚਿਤਵਨੀਆਂ ਨੂੰ ਪੂਰਨ ਕਰਨ ਵਾਲਾ ਹੈ। ਔਰ ਹਰ ਗਿਆਤਾ, ਹਰੀ ਦਾ ਗਿਆਨ ਕਰਾਉਣ ਵਾਲਾ ਹੈ। ਵਾਸੁਦੇਵ ਸਤਯੁਗ ਮਨ ਨਾਮ, ਕਹਿਣ ਲੱਗੇ ਸਤਯੁਗ ਦੇ ਵਿੱਚ ਜਿਹੜਾ ਵਾਸੁਦੇਵ ਕਰਕੇ ਨਾਮ ਸੀ ਪਰਮਾਤਮਾ ਦਾ, ਸਤਯੁਗ ਵਿੱਚ ਪਰਮਾਤਮਾ ਨੂੰ ਵਾਹਵਾ ਵਾਸੁਦੇਵ ਕਹਿ ਕੇ ਅਰਾਧਿਆ ਜਾਂਦਾ ਸੀ। ਹਰ ਹਰ ਤ੍ਰੇਤਾ ਫਲਤ ਅਕਾਮ, ਔਰ ਤ੍ਰੇਤੇ ਯੁਗ ਦੇ ਵਿੱਚ ਹਰ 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 ਕਹਿ ਕੇ ਅਰਾਧਿਆ ਜਾਂਦਾ ਸੀ। ਦੁਆਪਰ ਗੋਬਿੰਦ ਵਿਜੈ ਪ੍ਰਚੰਡ, ਔਰ ਦੁਆਪਰ ਯੁਗ ਦੇ ਵਿੱਚ ਗੋਬਿੰਦ ਗੋਬਿੰਦ ਕਹਿ ਕੇ ਇਹ ਵਿਜੈਨਈ ਨਾਮ ਪ੍ਰਚੰਡ ਕੀਤਾ ਗਿਆ। ਕਲ ਕੇਵਲ ਰਾਕਾਰ ਅਖੰਡ, ਔਰ ਕਲਯੁਗ ਵਿੱਚ ਕੇਵਲ ਰਾਕਾਰ ਯਾਨੀ ਕਿ ਰਾਮ ਰਾਮ ਸ਼ਬਦ ਦਾ ਨਾਮ ਜਪਾਇਆ ਜਾਣ ਲੱਗਾ। ਵੇਦ ਚਤਰ ਯੁਗ ਜਿਹੇ ਨਿਸਤਾਰੇ, ਹਾਂ ਜਿਸ ਨੇ ਚੋਂ ਯੁਗਾਂ ਦੇ ਵਿੱਚ ਗਿਆਨ ਦੇ ਕੇ ਨਿਸਤਾਰਾ ਕੀਤਾ ਹੈ, ਜਿਸ ਨੇ ਚੋਂ ਯੁਗਾਂ ਦੇ ਵਿੱਚ ਵੇਦਾਂ ਦਾ ਨਿਸਤਾਰਾ ਕੀਤਾ ਹੈ। ਵਾਹਿਗੁਰੂ ਅਵਲੰਬ ਹਮਾਰੇ, ਉਹਨਾਂ ਚੋਂ ਅੱਖਰਾਂ ਨੂੰ ਜੋੜ ਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਵਾਹਿਗੁਰੂ, ਜੋ ਵਾਹਿਗੁਰੂ ਸਾਡਾ ਅਵਲੰਬ ਹੈ, ਸਾਡਾ ਆਸਰਾ ਹੈ। ਚਾਰ ਯੁਗਾਂ ਦੇ ਨਾਂ ਦੱਸ ਦਿੱਤੇ, ਚੋਂ ਯੁਗਾਂ ਵਿੱਚ ਇਹਨਾਂ ਚਾਰ ਨਾਮਾਂ ਨੇ ਹੀ, ਚੋਂ ਯੁਗਾਂ ਵਿੱਚ ਚਾਰ ਵੇਦਾਂ ਦਾ ਨਿਸਤਾਰਾ ਕੀਤਾ, ਜਿਹਨੇ ਵੇਦਾਂ ਨੂੰ ਵੀ ਨਿਸਤਾਰਿਆ ਤਾਰਿਆ, ਉਹ ਵਾਹਿਗੁਰੂ ਸ਼ਬਦ ਸਾਡਾ ਆਸਰਾ ਹੈ। ਅਵਲੰਬ ਕਹਿੰਦੇ ਨੇ ਆਸਰੇ ਨੂੰ, ਉਹ ਸਾਡਾ ਆਸਰਾ ਹੈ। ਆਵਰ ਜੰਗਮ ਬਣ ਤ੍ਰਿਣ ਮਾਹੇ, ਜਿੰਨੇ ਜੜ ਚੇਤਨ ਬਣ ਤ੍ਰਿਣ ਵਿੱਚ, ਸੁਤਰਾ ਤਮਕ ਇਸ ਬਿਨ ਕੋ ਨਾਹੀ, ਇਹੀ ਵਾਹਿਗੁਰੂ ਹੀ ਸਭ ਵਿੱਚ ਸੂਤਰਾਤਮਕ ਤੌਰ ਤੇ ਵਿਆਪਕ ਹੈ, ਇਹਦੇ ਤੋਂ ਬਿਨਾਂ ਕੋਈ ਦੂਜਾ ਨਹੀਂ। ਬਣ ਤ੍ਰਿਣ ਸਾਰੇ ਥਾਵਰ ਜੰਗਮ ਜੜ ਚੇਤਨ ਜਿੰਨੇ ਜੀਵ ਨੇ, ਸਭ ਦੇ ਵਿੱਚ ਵਾਹਿਗੁਰੂ ਹੀ ਵਿਆਪਕ ਹੈ, ਹਰ ਜਗ੍ਹਾ ਤੇ ਹਰ ਥਾਂ ਤੇ। ਇਹੀ ਜਿਵੇਂ ਕਿਸੇ ਫੁੱਲਾਂ ਦੀ ਮਾਲਾ ਵਿੱਚ ਇੱਕੋ ਧਾਗਾ ਪਰੋਇਆ ਹੁੰਦਾ ਹੈ, ਏਦਾਂ ਸੂਤਰਾਤਮਕ ਤੌਰ ਤੇ ਸਭ ਵਿੱਚ ਵਾਹਿਗੁਰੂ ਹੀ ਵਿਆਪਕ ਹੈ। ਅਰਥ ਔਰ ਪਰਮਾਰਥ ਖਾਨੇ, ਅਰਥ ਤੇ ਪਰਮਾਰਥ ਦੀ ਖਾਣ ਮੂਲ ਹੈ ਇਹ ਵਾਹਿਗੁਰੂ। ਵਾਹਿਗੁਰੂ ਸਾਰ ਅਰਥ ਪਰਮਾਨੇ, ਵਾਹਿਗੁਰੂ ਦਾ ਜਿਹੜਾ ਸਾਰ ਅਰਥ ਹੈ ਉਹ ਇਉਂ ਪ੍ਰਮਾਣਕ ਹੈ, ਅਥਵਾ ਮੰਨ ਲਓ ਜਾਣ ਲਓ। ਸਾਦਰ ਜਿਹੇ ਸੇਵਿਓ ਮਹਦੇਵਾ, ਇਸ ਵਾਹਿਗੁਰੂ ਨੂੰ ਤਾਂ ਸ਼ਿਵ ਨਗਰੀ ਦਾ ਜਿਹੜਾ ਇਹ ਸ਼ਿਵ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਸਾਡਾ ਸ਼ਿਵ ਹੈ, ਇਹ ਸ਼ਿਵ ਵੀ ਉਸ ਪਰਮਾਤਮਾ ਦੇ ਇਸ ਨਾਮ ਨੂੰ ਸਾਰਥਕ ਰੂਪ ਕਰਕੇ ਸਤਿਕਾਰ ਸਹਿਤ ਸੇਵਦਾ ਹੈ। ਜਿਸ ਪਰਮਾਤਮਾ ਨੂੰ ਸ਼ਿਵ ਜੀ ਵੀ ਸੇਵਦਾ ਹੈ, ਉਹ ਹੈ ਵਾਹਿਗੁਰੂ ਆਖੋ ਸਤਨਾਮ। ਉਹ ਵਾਹਿਗੁਰੂ ਹੈ ਜਿਸ ਨੂੰ ਸ਼ਿਵਜੀ ਭਗਵਾਨ ਵੀ ਸਤਿਕਾਰ ਸਹਿਤ ਸੇਵਦੇ ਹਨ। ਸਫਲ ਭਈ ਤੇ ਜਿਨ ਕ੍ਰਿਤ ਸੇਵਾ, ਜਿਸ ਜਨ ਨੇ ਉਸ ਪਰਮਾਤਮਾ ਦੀ ਸੇਵਾ ਕੀਤੀ ਹੈ, ਵਾਹਿਗੁਰੂ ਕਹਿ ਕੇ ਅਰਾਧਿਆ ਹੈ, ਉਹਦੀ ਸੇਵਾ ਸਫਲੀ ਹੋਈ ਹੈ। ਏਨ ਤਜ ਜੇ ਅਨ ਆਸੇ ਲਹਿ, ਜਿਹੜੇ ਉਸ ਵਾਹਿਗੁਰੂ ਪਰਮੇਸ਼ਰ ਦਾ ਪੱਲਾ ਛੱਡ ਕੇ
ਅਹੋਰ ਦੇਵੀ ਦੇਵਤਿਆਂ ਦੇ ਆਸ਼ਰੇ ਨੂੰ ਚਾਹੁੰਦੇ ਹਨ। ਤੇ ਜਨ ਸੋਧਾ ਛਾੜ ਖਲ ਗਹਿ, ਉਹ ਬੰਦੇ ਮੰਨ ਲੋ ਅੰਮ੍ਰਿਤ ਛੱਡ ਕੇ ਜ਼ਹਿਰ ਨੂੰ ਗ੍ਰਹਿਣ ਕਰ ਰਹੇ ਨੇ, ਜਿਹੜੇ ਵਾਹਿਗੁਰੂ ਨੂੰ ਛੱਡ ਕੇ ਹੋਰ ਪਾਸੇ ਟੁਰੇ ਫਿਰਦੇ ਆ। ਕਿਸੇ ਪੰਡਿਤ ਨੇ ਕਹਿ ਦਿੱਤਾ ਮੰਤਰ ਜਪੋ, ਜਪੀ ਫਿਰਦੇ ਆ। ਉਹਨੇ ਕਹਿ ਦਿੱਤਾ ਵੀ ਸਵੇਰੇ ਘਰੋਂ ਨਿਕਲਣ ਵੇਲੇ ਆ ਇੰਨੀ ਵਾਰ ਜਪੋ ਜੀ, ਆ ਇੰਨੀ ਵਾਰ ਕਹੋ ਜੀ, ਉਹ ਜਪਣ ਲੱਗ ਪਏ। ਭਾਈ ਗੁਰਦਾਸ ਜੀ ਕਹਿੰਦੇ ਉਹ ਅੰਮ੍ਰਿਤ ਛੱਡ ਕੇ ਜ਼ਹਿਰ ਖਾਂਦੇ ਫਿਰਦੇ ਆ, ਮੂਰਖ ਨੇ ਉਹ ਬੰਦੇ। ਖਲ ਕਹਿੰਦੇ ਨੇ ਮੂਰਖ ਨੂੰ, ਉਹ ਵੱਡੇ ਮੂਰਖ ਹਨ। ਚਾਰ ਪਦਾਰਥ ਵੀਜ ਮਹੇ ਪੁਨ, ਚਤਰ ਵੀਜ ਚਹੁ ਜੁਗ ਕੇ ਕੱਢ। ਇਹ ਚਾਰ ਯੁੱਗਾਂ ਦਾ ਜਿਹੜਾ ਬੀਜ ਸੀ ਨਾ, ਚਾਰ ਮੰਤਰ, ਉਹ ਗੁਰੂ ਨਾਨਕ ਸਾਹਿਬ ਨੇ ਨਾ ਚਾਰ ਅੱਖਰਾਂ ਦੇ ਰੂਪ ਦੇ ਵਿੱਚ ਕੱਢਿਆ ਹੈ। ਬੀਜ ਪ੍ਰਤਾਪ ਜੁਗਨ ਬਲ ਪਾਡੇ, ਉਸੇ ਬੀਜ ਦੇ ਪ੍ਰਤਾਪ ਨਾਲ ਜੁਗਾਂ ਦਾ ਬਲ ਵਧਦਾ ਹੈ। ਚਾਰ ਪਦਾਰਥ ਬੀਜ ਮਹੇ ਪੁਨ, ਚਾਰਾਂ ਪਦਾਰਥਾਂ ਦਾ ਬੀਜ ਹੈ ਇਹ ਵਾਹਿਗੁਰੂ। ਚਾਰੇ ਪਦਾਰਥ ਮਿਲ ਜਾਂਦੇ ਨੇ ਉਹਨੂੰ ਜਿਹੜਾ ਕਹਿੰਦਾ ਹੈ ਆਪਣੀ ਰਸਨਾ ਤੋਂ ਵਾਹਿਗੁਰੂ। ਉਹਨੂੰ ਚਾਰੇ ਪਦਾਰਥ ਮਿਲ, ਚਾਰਾਂ ਪਦਾਰਥਾਂ ਦਾ ਧਰਮ ਅਰਥ ਕਾਮ ਮੋਖ, ਚਾਰਾਂ ਤੋਂ ਇਲਾਵਾ ਕੋਈ ਪੰਜਵਾਂ ਪਦਾਰਥ ਹੀ ਨਹੀਂ ਬਣਾਇਆ ਰੱਬ ਨੇ, ਚਾਰ ਹੀ ਨੇ ਨਾ। ਤੇ ਕਹਿੰਦੇ ਵਾਹਿਗੁਰੂ ਸ਼ਬਦ ਦੇ ਚਾਰ ਅੱਖਰ ਚਾਰਾਂ ਪਦਾਰਥਾਂ ਦਾ ਦਾਤਾ ਹੈ ਵਾਹਿਗੁਰੂ। ਜਦੋਂ ਕੋਈ ਰਸਨਾ ਤੋਂ ਵਾਹਿਗੁਰੂ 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 ਅਰਾਧਦਾ, ਉਹਨੂੰ ਚਾਰੇ ਪਦਾਰਥ ਪ੍ਰਾਪਤ ਹੋ ਜਾਂਦੇ। ਏਡਾ ਮਹਾਨ ਹੈ ਮੰਤਰ ਵਾਹਿਗੁਰੂ ਸ਼ਬਦ। ਭਾਈ ਗੁਰਦਾਸ ਜੀ ਕਿੰਨੀ ਵਿਸ਼ੇਸ਼ਤਾ ਨਾਲ, ਵਿਲੱਖਣਤਾ ਦੇ ਨਾਲ ਵਾਹਿਗੁਰੂ ਪਦ ਦੀ ਮਹਿਮਾ ਕਰਕੇ, ਨਾਲੇ ਪਹਿਲਾਂ ਅਰਥ ਵੀ ਦੱਸ ਆਏ ਨੇ ਵੀ ਅਰਥ ਵੀ ਉਹੀ ਨੇ ਬ੍ਰਹਮ ਦਾ ਸਰੂਪ ਜਾਣ ਵਾਲੇ, ਪਰ ਇਹਦੀ ਬਰਕਤ ਵੀ ਹੈ ਨਾਲ, ਇਹ ਚਾਰਾਂ ਯੁੱਗਾਂ ਦਾ ਬੀਜ ਹੈ ਵਾਹਿਗੁਰੂ। ਕਹਿੰਦੇ 36 ਯੁੱਗ ਹਨੇਰਾ ਵਰਤਿਆ ਰਿਹਾ, 9 ਯੁੱਗ ਬੀਤੇ ਪਰਮਾਤਮਾ ਨੇ ਵਾਵਾ ਅੱਖਰ ਉਚਾਰਿਆ, 9 ਯੁੱਗ ਫਿਰ ਬੀਤੇ ਫਿਰ ਹਾਹਾ, 9 ਯੁੱਗ ਫਿਰ ਬੀਤੇ ਗੱਗਾ, 9 ਯੁੱਗ ਫਿਰ ਬੀਤੇ ਤੇ ਰਾਰਾ। ਜਦੋਂ 36 ਯੁੱਗ ਚੱਲਦੇ ਰਹੇ, ਗੁਰਬਾਣੀ ਵਿੱਚ ਮਹਾਂਵਾਕ ਆਉਂਦਾ ਵੀ 36 ਯੁੱਗ ਵਰਸੇ ਵਰਤਿਆ ਗੁਬਾਰਾ, ਅੰਧਕਾਰ ਹੀ ਅੰਧਕਾਰ ਸੀ, ਹਨੇਰਾ ਹੀ ਹਨੇਰਾ ਸੀ। ਜਦੋਂ 36 ਯੁੱਗਾਂ ਦਾ ਹਨੇਰਾ ਸੀ ਤੇ 36 ਯੁੱਗਾਂ ਦੇ ਵਿੱਚ ਹਨੇਰੇ ਕਰਕੇ 9-9 ਯੁੱਗਾਂ ਬਾਅਦ ਇੱਕ ਇੱਕ ਅੱਖਰ ਉਚਾਰਨ ਹੁੰਦਾ ਰਿਹਾ, ਤੇ ਚਾਰਾਂ ਅੱਖਰਾਂ ਦਾ ਸੁਮੇਲ ਕਰਕੇ ਅਕਾਲ ਪੁਰਖ ਨੇ ਕਿਹਾ ਵਾਹਿਗੁਰੂ। ਉਸ ਵੇਲੇ 36 ਯੁੱਗਾਂ ਦਾ ਅੰਧਕਾਰ ਦੂਰ ਹੋ ਗਿਆ ਤੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ। ਯੁੱਗਾਂ ਦਾ ਅੰਧਕਾਰ ਮਿਟ ਗਿਆ, ਹਨੇਰਾ ਮਿਟ ਗਿਆ, ਕਿਉਂਕਿ ਇਹ ਸਾਡੇ ਅੰਦਰੋਂ ਅਗਿਆਨਤਾ ਦੇ ਹਨੇਰੇ ਨੂੰ ਮਿਟਾਉਣ ਵਾਲਾ ਹੈ ਵਾਹਿਗੁਰੂ ਪਦ। ਇਹ ਚਾਰਾਂ ਪਦਾਰਥਾਂ ਦਾ ਵੀ ਦਾਤਾ ਹੈ। ਪ੍ਰਣਵ ਆਦਿ ਪ੍ਰਗਟੇ ਹੈ ਧਰ ਧਨ, ਜਿਹੜੇ ਪ੍ਰਣਵ ਆਦਿਕ ਯਾਨੀ ਕਿ ਉਹ ਅੰਕਾਰ ਜਾਂ ਓਮ ਆਦਿਕ ਸ਼ਬਦ ਨੇ, ਇਹ ਧਰਤੀ ਦਾ ਧਨ ਰੂਪ ਹਨ। ਵਿਸ਼ਵ ਪਦਾਰਥ ਅੰਮ੍ਰਿਤ ਤੇਸਾ, ਜਿੰਨੇ ਸੰਸਾਰ ਦੇ ਪਦਾਰਥ ਤੇ 33 ਕਰੋੜ ਦੇਵਤੇ ਹਨ। ਚਤੁਰ ਅੱਖਰ ਵਿਸ਼ਵ ਵਿਸ਼ਵ ਵਿਸਾ, ਉਹ ਚਾਰੇ ਅੱਖਰਾਂ ਦੇ ਵਿੱਚ ਹੀ ਆਪਣੀ ਆਸਥਾ ਰੱਖਦੇ ਨੇ, ਇਹਨਾਂ 4 ਅੱਖਰਾਂ ਦੇ ਵਿੱਚ ਹੀ ਆਪਣੀ ਭਾਵਨਾ ਰੱਖਦੇ ਹਨ। ਚਿੰਤਤ ਰੁਚ ਅਵਗਾਹਾ, ਯਯੰ ਚਿੰਤਤ ਰੁਚ ਅਵਗਾਹਾ, ਜਦੋਂ ਇਸ ਵਾਹਿਗੁਰੂ ਸ਼ਬਦ ਨੂੰ ਕੋਈ ਰੁਚੀ ਨਾਲ ਪਿਆਰ ਨਾਲ ਜਪਦਾ ਹੈ, ਔਰ ਜਪਦੇ ਆਪਣੇ ਮਨ ਚ ਜੋ ਵੀ ਚਿਤਵਨੀ ਰੱਖਦਾ ਹੈ, ਤੰਤੰ ਲਹਿਤ ਭਗਤ ਇਨ ਮਾਹਾ, ਕਹਿੰਦੇ ਉਹਨੂੰ ਵਾਹਿਗੁਰੂ ਸ਼ਬਦ ਦੇ ਵਿੱਚੋਂ ਉਹਾ ਕੁਝ ਪ੍ਰਾਪਤ ਹੋ ਜਾਂਦਾ ਹੈ ਜੋ ਆਪਣੇ ਹਿਰਦੇ ਵਿੱਚ ਇਸ ਵਾਹਿਗੁਰੂ ਸ਼ਬਦ ਨੂੰ ਜਪਦਿਆਂ ਭਾਵਨਾ ਰੱਖਦਾ ਨਾ, ਜੋ ਭਾਵਨਾ ਰੱਖਦਾ ਹੈ ਉਹਨੂੰ ਉਹਾ ਕੁਝ ਮਿਲ ਜਾਂਦਾ, ਪ੍ਰਾਪਤ ਹੋ ਜਾਂਦਾ। ਭਗਤ ਤਿਸ ਨੂੰ ਇਹਨਾਂ ਅੱਖਰਾਂ ਦੇ ਵਿੱਚੋਂ ਹੀ ਪ੍ਰਾਪਤ ਕਰ ਲੈਂਦਾ, ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ ਹੈ। ਵਰਨ ਨ ਸਾਕੋ ਵਰਨ ਪ੍ਰਤਾਪੋ, ਭਾਈ ਸਾਹਿਬ ਜੀ ਕਹਿੰਦੇ ਮੈਂ ਇਹਨਾਂ ਚਾਰ ਅੱਖਰਾਂ ਦਾ ਜਿਹੜਾ ਪ੍ਰਤਾਪ ਹੈ ਨਾ, ਉਹ ਵਰਣਨ ਕਰਕੇ ਨਹੀਂ ਦੱਸ ਸਕਦਾ। ਇਹ ਜਿਹੜੇ ਚਾਰ ਅੱਖਰ ਨੇ ਵਾਹ ਵਾਹ, ਹਾ ਹਾ, ਗੱਗਾ ਤੇ ਰੂ, ਰਾਰਾ ਵਾਹਿਗੁਰੂ,
ਇਹਨਾਂ ਚੌਂ ਅੱਖਰਾਂ ਦਾ ਜਿਹੜਾ ਪ੍ਰਤਾਪ ਹੈ ਉਹ ਮੈਂ ਵਰਣਨ ਕਰਕੇ ਨਹੀਂ ਦੱਸ ਸਕਦਾ। ਜਾਣਤ ਹੈ ਜਿਹ ਜਾਪ ਸੋ ਜਾਪੋ, ਇਹਨੂੰ ਜਿਹੜੇ ਜਪਣੇ ਵਾਲੇ ਨੇ ਉਹੀ ਇਹਨਾਂ ਅੱਖਰਾਂ ਦੇ ਜਾਪ ਦੇ ਮਹਾਤਮ ਨੂੰ ਜਾਣਦੇ ਨੇ, ਜਿਹੜੇ ਇਸ ਗੁਰਮੰਤਰ ਨੂੰ ਜਪਦੇ ਨੇ ਉਹੀ ਜਾਣਦੇ ਨੇ ਇਹਦਾ ਮਹਾਤਮ ਕੀ ਹੈ। ਜਪਣ ਵਾਲਾ ਹੀ ਜਾਣ ਸਕਦਾ, ਕਿਸੇ ਨੂੰ ਕਹਿ ਕੇ ਤੁਸੀਂ ਕਹੋ ਉਦਾਂ ਕਹਿ ਕੇ ਨਹੀਂ ਸਮਝ ਆਉਂਦੀ। ਜਦੋਂ ਤੱਕ ਜਪਦਾ ਨਹੀਂ, ਖੁਦ ਨਹੀਂ ਆਨੰਦ ਲੈਂਦਾ, ਉਦੋਂ ਤੱਕ ਕਹਿਣ ਲੱਗੇ ਇਸ ਦਾ ਨਾਮ ਉਹੀ ਜਾਪ ਜਾਪ ਜਾਣ ਸਕਦਾ ਇਹਦਾ ਮਹਾਤਮ ਜਿਹੜਾ ਜਪਦਾ ਹੈ। ਸਰਬ ਸਾਰ ਸ੍ਰੀ ਗੁਰ ਪ੍ਰਗਟਾਇਓ, ਭਾਈ ਗੁਰਦਾਸ ਜੀ ਕਹਿੰਦੇ ਵਾਹਿਗੁਰੂ ਸ਼ਬਦ ਵਿੱਚ ਦੁਨੀਆਂ ਦੇ ਜਿੰਨੇ ਮੰਤਰ ਨੇ ਉਹਨਾਂ ਸਾਰੇ ਮੰਤਰਾਂ ਦਾ ਸਾਰ ਪ੍ਰਗਟ ਕੀਤਾ। ਦੁਨੀਆਂ ਦੇ ਜਿੰਨੇ ਮੰਤਰ ਨੇ, ਪਰਮਾਤਮਾ ਦੇ ਜਿੰਨੇ ਨਾਮ ਨੇ, ਉਹ ਸਾਰੇ ਨਾਮ ਵਾਹਿਗੁਰੂ ਨਾਮ ਵਿੱਚ ਹੀ ਆ ਜਾਂਦੇ ਹਨ। ਜਦੋਂ ਆਪਾਂ ਕਹਿੰਦੇ ਨਾ ਵਾਹਿਗੁਰੂ, ਤੇ ਵਾਹਿਗੁਰੂ ਕਹਿੰਦੇ ਆ ਪਰਮਾਤਮਾ ਦੇ ਸਾਰੇ ਹੀ ਨਾਂ ਆ ਜਾਂਦੇ ਨੇ ਵਿੱਚੇ। ਵਾਸਦੇਵ ਵੀ ਆ ਜਾਂਦਾ, ਹਰੀ ਵੀ ਆ ਜਾਂਦਾ, ਗੋਬਿੰਦ ਵੀ ਆ ਜਾਂਦਾ, ਰਾਮ ਵੀ ਆ ਜਾਂਦਾ, ਹੋਰ ਵੀ ਜਿੰਨੇ ਨਾਂ ਨੇ ਪਰਮਾਤਮਾ ਦੇ, ਨਾਵਾਂ ਦੀ ਕੋਈ ਗਿਣਤੀ ਥੋੜ੍ਹੀ ਹੈ। ਹਜ਼ਾਰਾਂ ਲੱਖਾਂ ਕਰੋੜਾਂ ਨਾਮ ਨੇ ਪਰਮੇਸ਼ਰ ਦੇ। ਵਾਹਿਗੁਰੂ ਕਹਿੰਦਿਆਂ ਪਰਮਾਤਮਾ ਦੇ ਸਾਰੇ ਨਾਮ ਹੀ ਰਸਨਾ ਤੋਂ ਕਹਿ ਹੋ ਜਾਂਦੇ। ਆਖੋ ਸਤਨਾਮ ਵਾਹਿਗੁਰੂ, ਬੇਅੰਤ ਨਾਮ ਵਾਹਿਗੁਰੂ ਕਹਿ ਕੇ ਰਸਨਾ ਤੋਂ ਕਹੇ ਜਾਂਦੇ ਹਨ। ਗੋਜ ਅਰਥ ਵੇਦਾਂ ਦੇ ਵਿੱਚ ਵੀ ਕਹੇ ਗਏ ਹਨ। ਪ੍ਰਵਾਚ ਦੋਹਰਾ ਚਤੁਰਾਖਰ ਇਹ ਸਾਰ ਸੁਠ, ਪ੍ਰਭ ਤੇ ਸੁਣਿਓ ਪ੍ਰਤਾਪ। ਫਿਰ ਉਹ ਬ੍ਰਾਹਮਣ ਬੋਲੇ ਸੁਣ ਕੇ, ਕਹਿਣ ਲੱਗੇ ਧੰਨ ਹੋ ਭਾਈ ਗੁਰਦਾਸ ਜੀ, ਇੰਨਾ ਮਹਾਨ ਹੈ ਨਾਮ, ਇਹਨਾਂ ਚਾਰ ਅੱਖਰਾਂ ਦਾ ਜਿਹੜਾ ਸਾਰ ਹੈ, ਇਹਦਾ ਪ੍ਰਤਾਪ ਹੈ, ਉਹ ਅਸੀਂ ਤੁਹਾਡੇ ਕੋਲੋਂ ਸੁਣਿਆ। ਤਾਸ ਸਰੋਤਰ ਬਖਾਨੀਏ, ਜਾਪ ਕਰ ਹੈ ਰੁਚ ਜਾਪ। ਭਾਈ ਸਾਹਿਬ ਜੀ, ਹੁਣ ਇਸ ਵਾਹਿਗੁਰੂ ਸ਼ਬਦ ਦਾ ਜਿਹੜਾ ਸਤੋਤਰ ਹੈ ਉਹ ਵੀ ਸਾਨੂੰ ਸੁਣਾਓ, ਤਾਂ ਜੋ ਅਸੀਂ ਇਹਨੂੰ ਜਪਿਆ ਕਰੀਏ। ਵਾਹਿਗੁਰੂ ਸ਼ਬਦ ਦਾ ਜੋ ਸਤੋਤਰ ਭਾਈ ਸਾਹਿਬ ਨੇ ਗਾਇਆ ਸੰਸਕ੍ਰਿਤ ਵਿੱਚ, ਵਿਸ਼ਵੇਸ਼ਵੰ ਵਿਸ਼ਵ ਮਿਥਿਆ ਯੁਕਤੰ ਸੰਪਟੇ ਵਿਸ਼ਵ ਭੂਖਣੰ ਵਿਸ਼ਵ ਬੋਧੰ ਸਵਯੰ ਬ੍ਰਹਮੰ ਤੰ ਪ੍ਰਣਾਮਦੀ ਨਮਾਮਿਹ, ਇਹ ਅੱਗੇ ਸੰਸਕ੍ਰਿਤ ਵਿੱਚ ਤਕਰੀਬਨ 6 ਸਲੋਕ ਭਾਈ ਸਾਹਿਬ ਜੀ ਨੇ ਉਚਾਰਨ ਕੀਤੇ ਨੇ, ਜੋ ਵਾਹਿਗੁਰੂ ਸ਼ਬਦ ਦਾ ਸਤੋਤਰ ਕਰ ਰਹੇ ਨੇ। ਸਮਾਂ ਇਜਾਜ਼ਤ ਨਹੀਂ ਦਿੰਦਾ, ਕੱਲ੍ਹ ਦੀ ਕਥਾ ਵਿੱਚ ਜੋ ਵਾਹਿਗੁਰੂ ਸ਼ਬਦ ਦਾ ਸਤੋਤਰ ਹੈ ਉਹ ਭਾਈ ਸਾਹਿਬ ਨੇ ਜੋ ਗਾਇਆ ਆਪਾਂ ਵਿਚਾਰਾਂਗੇ। ਫਿਰ ਗੁਰੂ ਗ੍ਰੰਥ ਸਾਹਿਬ ਜੀ ਵੇਦਾਂ ਤੋਂ ਕਿਵੇਂ ਵਿਲੱਖਣ ਨੇ, ਸਰਵੋਤਮ ਨੇ, ਉਹ ਵੀ ਭਾਈ ਸਾਹਿਬ ਦੱਸਣਗੇ। ਸ੍ਰੀ ਅੰਮ੍ਰਿਤਸਰ ਸਰੋਵਰ ਸਾਰੇ ਤੀਰਥਾਂ ਤੋਂ ਵੱਡਾ ਕਿਵੇਂ ਹੈ ਉਹ ਵੀ ਦੱਸਣਗੇ। ਉਹ ਕਥਾ ਆਪਾਂ ਅਗਲਿਆਂ ਪ੍ਰਸੰਗਾਂ ਵਿੱਚ ਸਮੇਂ ਸਮੇਂ ਨਾਲ ਸਰਵਣ ਕਰਾਂਗੇ। ਗਰੀਬ ਨਵਾਜ ਪਾਤਸ਼ਾਹ ਜੀ ਦੇ ਘਰ ਦੀ ਕਥਾ ਕਥਨ ਕਰਦਿਆਂ ਵਾਹਿਗੁਰੂ ਪਦ ਦੇ ਅਰਥ, ਖਾਲਸਾ ਜੀ ਇੱਕ ਵਿਦਵਾਨ ਨੇ ਵਾਹਿਗੁਰੂ ਸ਼ਬਦ ਦੇ 500 ਤੋਂ ਵੀ ਵੱਧ ਅਰਥ ਕੀਤੇ ਹੈ। ਵਾਹਿਗੁਰੂ ਸ਼ਬਦ ਦੇ 500 ਤੋਂ ਵੀ ਵੱਧ ਅਰਥ ਕੀਤੇ, ਇੰਨੀ ਮਹਿਮਾ ਹੈ ਵਾਹਿਗੁਰੂ ਸ਼ਬਦ। ਪਰ 500 ਵੀ ਥੋੜ੍ਹੇ ਨੇ, ਜਿੰਨੇ ਵੀ ਕਰ ਲਈਏ ਥੋੜ੍ਹੇ ਨੇ। ਮਹਾਨ ਗੁਰਮੰਤਰ ਮੇਰੇ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਦਿੱਤਾ ਹੈ। ਇਹ ਗੁਪਤ ਨਾਮ ਸੀ ਵਾਹਿਗੁਰੂ ਦਾ, ਪਰਮੇਸ਼ਰ ਦਾ, ਜਿਹੜਾ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਗੁਰੂ ਸਾਹਿਬ ਨੇ ਪ੍ਰਗਟ ਕੀਤਾ ਹੈ। ਗੁਪਤ ਨਾਮ ਪਰ ਗਾਛਾ, ਇਹ ਗੁਪਤ ਨਾਮ ਜਿਹੜਾ ਸੀ ਅਕਾਲ ਪੁਰਖ ਦਾ, ਉਹ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਪ੍ਰਗਟ ਕੀਤਾ ਹੈ। ਆਓ ਇਸ ਪਵਿੱਤਰ ਗੁਰਮੰਤਰ ਦੇ ਜਾਪ ਨਾਲ ਜੁੜੀਏ। ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਹੇ ਅਛੁਤ ਹੇ ਪਾਰ ਬ੍ਰਹਮ ਅਵਨਾਸੀ ਅਗਨਾਸ, ਹੇ ਪੂਰਨ ਹੇ ਸਰਬਮੈ ਭੰਜਨ ਗੁਣਤਾਸ, ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਕੈ ਸਦਾ ਬਵੇਕ, ਹੇ ਅਪਰੰਪਰ ਹਰ ਹਰੇ ਹੈਪੀ ਹੋਵਨ ਹਾਰ, ਹੇ ਸੰਤ ਕੈ ਸਦਾ ਸੰਗ ਤਾਰਾ ਆਧਾਰ, ਹੇ ਠਾਕੁਰ ਹਾਂ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਇ, ਨਾਨਕ ਦੀਜੈ ਨਾਮ ਦਾਨ ਆਖੋਹੀਐ ਪਰੋ, ਆਏ ਪ੍ਰਭ ਸ਼ਰਣਾਗਤੀ।